ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਗੁਰਮੁਖ ਪਿਆਰਿਓ। ਵਾਹਿਗੁਰੂ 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 ਵਾਹਿਗੁਰੂ
Guru, Va, Guru, Va, Guru, Va, Guru, Va, Guru, Va, Guru, Va, Guru. Va, Guru, Va, Guru, Va, Guru, Va, Guru, Va, Guru. ਗੁਰਮੁਖ ਪਿਆਰਿਓ, ਬੜੇ ਹੀ ਸਹਿਜ ਨਾਲ ਸਰੀਰ ਨੂੰ ਢਿੱਲਾ ਛੱਡਦੇ ਹੋਏ ਆਪਣੀ ਆਵਾਜ਼ ਵਿੱਚ ਹੀ ਮਨ ਪੂਰੀ ਤਰ੍ਹਾਂ ਸਮਾ ਜਾਵੇ। ਸੁਣਦੇ ਸੁਣਦੇ ਆਵਾਜ਼ ਨੂੰ ਘਟਾਈ ਜਾਣਾ ਹੈ, ਹੋਰ ਸਹਿਜ ਵਿੱਚ ਜਾਈ ਜਾਣਾ ਹੈ। ਵਾਹ ਗੁਰੂ, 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 ਵਾਹ। ਵਾਹ ਗੁਰਮੁਖ ਪਿਆਰਿਓ, ਇਸ ਅਵਸਥਾ ਵਿੱਚ ਹੋਰ ਪੂਰੀ ਤਰ੍ਹਾਂ ਸਹਿਜ ਵਿੱਚ ਮਨ ਚਲਾ ਜਾਵੇ। ਉਹਦੇ ਵਾਸਤੇ 1-2 ਮਿੰਟ ਵਾਸਤੇ ਆਪਾਂ ਆਪਣੇ ਸਵਾਸ ਨੂੰ ਰੋਕ ਰੋਕ ਕੇ ਸਿਮਰਨ ਕਰਨਾ ਹੈ। ਉਹ ਕਿਵੇਂ? ਵਾਹੇ ਬੋਲ ਕੇ ਆਪਣੇ ਸਵਾਸ ਨੂੰ ਰੋਕ ਲੈਣਾ 1-2-3 ਸਕਿੰਟ ਲਈ, ਫਿਰ ਗੁਰੂ ਬੋਲਣਾ ਹੈ। ਵਾਹੇ ਬੋਲਿਆ, ਸਵਾਸ ਨੂੰ ਰੋਕ ਲਿਆ, ਫਿਰ ਗੁਰੂ ਬੋਲਣਾ ਹੈ। ਕਿਉਂਕਿ ਸਾਡਾ ਮਨ ਜੋ ਹੈ ਉਹ ਸਵਾਸਾਂ ਦੇ ਵਿੱਚ ਪਾਉਣ ਦੇ ਵਿੱਚ ਮਿਲ ਕੇ ਹੀ ਫੁਰਨਾ ਲੈਂਦਾ, ਵਿਚਾਰ ਲੈਂਦਾ। ਆਪਾਂ ਆਪਣੇ ਸਵਾਸ ਨੂੰ ਹੀ ਰੋਕਣਾ ਸ਼ੁਰੂ ਕਰਤਾ, ਮਨ ਹੋਰ ਜ਼ਿਆਦਾ ਸਹਿਜ ਵਿੱਚ, ਖੁਮਾਰੀ ਵਿੱਚ ਚਲਾ ਜਾਏਗਾ। ਕੋਈ ਫੁਰਨਾ ਨਹੀਂ ਆਏਗਾ ਮਨ ਨੂੰ ਫਿਰ। ਵਾਹ ਗੁਰੂ, ਵਾਹ ਗੁਰੂ, ਵਾਹ
Guru. Ah. Guru. Ah. Guru. Ah. Guru. Ah. Hmm. Hmm. ਗੁਰਮੁਖ ਪਿਆਰਿਓ, ਇਸ ਸਮੇਂ ਜਦੋਂ ਮਨ ਪੂਰਾ ਚੁੱਪਚਾਪ ਸਾਇਲੈਂਟ ਹੋ ਕੇ ਬੈਠੇਗਾ, ਉਦੋਂ ਅੰਦਰੋਂ ਜ਼ਰੂਰ ਜੋ ਮਾਲਕ ਦੀ ਆਵਾਜ਼, ਅਨਹਦ ਸ਼ਬਦ ਨੇ, ਉਹ ਆਵਾਜ਼ ਤੇਜ਼ ਹੋ ਜਾਏਗੀ ਬਹੁਤ। ਕਿਉਂਕਿ ਜਦੋਂ ਸਾਡਾ ਮਨ ਖਿੰਡਿਆ ਹੁੰਦਾ ਹੈ, ਵਿਚਾਰਾਂ ਵਿੱਚ ਦੌੜ ਰਿਹਾ ਹੁੰਦਾ ਇੱਧਰ ਉੱਧਰ, ਉਦੋਂ ਇਹ ਆਵਾਜ਼ ਜੋ ਹੈ ਪਿਤਾ ਦੀ, ਉਹ ਅੰਦਰੋਂ ਮੱਧਮ ਪੈ ਜਾਂਦੀ ਹੈ। ਜਦੋਂ ਸਾਇਲੈਂਟ ਹੋ ਕੇ ਮਨ ਬਿਲਕੁਲ ਇਕਾਗਰ ਹੋ ਕੇ ਬੈਠੇਗਾ, ਉਹਨਾਂ ਸ਼ਬਦਾਂ ਦੇ ਵਿੱਚ ਧਿਆਨ ਲਗਾਵਾਂਗੇ ਤੇ ਉਹ ਆਵਾਜ਼ਾਂ ਹੋਰ ਨਿਖਰਨਗੀਆਂ, ਹੋਰ ਕਲੀਅਰ ਸੁਣਾਈ ਦੇਣਗੇ ਸਾਨੂੰ ਆਵਾਜ਼ ਪਿਤਾ ਦੀ। ਬੈਠ ਕੇ ਉਸ ਆਵਾਜ਼ ਨੂੰ ਦ੍ਰਿੜ ਕਰਨਾ, ਪਰਪੱਕ ਕਰਨਾ, ਉਸ ਆਵਾਜ਼ ਦੀ ਪਹਿਚਾਣ ਕਰਨੀ ਹੈ। ਜਿਵੇਂ ਜਿਵੇਂ ਆਪਾਂ ਜਿਹੜੀ ਵੀ ਸਾਨੂੰ ਧੁਨ ਸੁਣਦੀ ਹੈ ਨਾ ਆਵਾਜ਼ ਅੰਦਰੋਂ, ਜਦੋਂ ਆਪਾਂ ਰੋਜ਼ ਉਸ ਆਵਾਜ਼ ਨੂੰ ਪਿਆਰ ਨਾਲ ਸਰੀਰ ਨੂੰ ਢਿੱਲਾ ਛੱਡ ਕੇ ਸੁਣਾਂਗੇ ਬੈਠ ਕੇ, ਤੇ ਉਹ ਆਵਾਜ਼ਾਂ ਬਦਲਣਗੀਆਂ ਵੀ। ਬਦਲਦੀਆਂ ਆਵਾਜ਼ਾਂ, ਜਿਵੇਂ ਸ਼ੁਰੂਆਤ ਵਿੱਚ ਸਾਨੂੰ ਜਿਹੜੇ 5 ਸ਼ਬਦ ਨੇ ਉਹ ਪ੍ਰਗਟ ਹੁੰਦੇ ਆ ਅੰਦਰੋਂ, ਜਿਹਨੂੰ ਆਪਾਂ ਆਨੰਦ ਸਾਹਿਬ ਜੀ ਦੀ ਬਾਣੀ ਚ ਪੜ੍ਹਦੇ ਹਾਂ, ਵਾਜੇ 5 ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ। ਉਹ 5 ਸ਼ਬਦਾਂ ਦੀ ਨਿਸ਼ਾਨੀ ਕੀ ਹੈ? ਆਪਾਂ ਬਾਹਰੋਂ ਇੱਕ ਦੂਸਰੇ ਨਾਲ ਪਹਿਲਾਂ ਇਸ ਨੂੰ ਵਿਚਾਰਨਾ ਹੁੰਦਾ ਹੈ ਕਿ ਉਹ ਆਵਾਜ਼ਾਂ ਕਿਸ ਤਰ੍ਹਾਂ ਦੀਆਂ 5 ਸ਼ਬਦਾਂ ਦੀਆਂ। ਉਹਨਾਂ ਵਿੱਚੋਂ ਕੋਈ ਵੀ ਆਵਾਜ਼ ਮਾਲਕ ਸਾਨੂੰ ਸੁਣਾ ਸਕਦੇ ਹੈ ਸਾਡੀ ਮਨ ਦੀ ਅਵਸਥਾ ਮੁਤਾਬਿਕ। ਕਈਆਂ ਬੱਚਿਆਂ ਨੂੰ ਇਹ ਸਾਰੀਆਂ ਇਕੱਠੀਆਂ ਸੁਣਦੀਆਂ ਨੇ, ਜਿਨ੍ਹਾਂ ਦਾ ਮਨ ਬਹੁਤ ਨਿਰਮਲ ਹੁੰਦਾ ਹੈ, ਸਾਫ਼ ਹੁੰਦਾ ਮਨ, ਮੈਲ ਬਹੁਤ ਘੱਟ ਹੁੰਦੀ ਹੈ, ਮਨ ਸਹਿਜ ਵਿੱਚ ਹੁੰਦਾ ਜਿਨ੍ਹਾਂ ਦਾ, ਉਹਨਾਂ ਨੂੰ ਇਹ ਸਾਰੀਆਂ ਆਵਾਜ਼ਾਂ ਵੀ ਇਕੱਠੀਆਂ ਵੀ ਸੁਣਦੀਆਂ ਨੇ। ਕਈਆਂ ਨੂੰ 2 ਸ਼ਬਦ ਸੁਣਦੇ ਹੈ, ਕਈਆਂ ਨੂੰ 3 ਸ਼ਬਦ ਸੁਣਦੇ ਹੈ, ਕਈਆਂ ਨੂੰ ਸ਼ੁਰੂਆਤ ਵਿੱਚ ਇੱਕੋ ਹੀ ਸ਼ਬਦ। ਉਹ ਕਿਹੜਾ ਸ਼ਬਦ ਹੈ ਜਿਹੜਾ ਪਹਿਲਾਂ ਸੁਣਦਾ ਹੈ? ਜਿਸ ਤਰ੍ਹਾਂ ਖਾਲੀ ਖਲਾਅ ਦੇ ਵਿੱਚ ਆਪਾਂ ਕਿਸੇ ਸन्नाटे ਵਾਲੀ ਜਗ੍ਹਾ ਤੇ, ਜਿਵੇਂ ਆਪਾਂ ਰਾਤ ਨੂੰ ਚਲੇ ਜਾਈਏ ਖੇਤਾਂ ਵੱਲ ਨੂੰ, ਤੇ ਉੱਥੇ ਬਿੰਡੇ ਬੋਲਦੇ ਆ ਨਾ, ਟਿੱਡੀਆਂ ਬੋਲਦੀਆਂ ਜਿਵੇਂ, ਇਸ ਤਰ੍ਹਾਂ ਦੀ ਆਵਾਜ਼ ਹੋ ਸਕਦੀ ਹੈ। ਸਾਇਲੈਂਟ ਏਰੀਏ ਦੀ ਆਵਾਜ਼ ਲਗਾਤਾਰ ਸ਼ਾਂ ਸ਼ਾਂ ਹੁੰਦੀ, ਸਾਡੇ ਕੰਨਾਂ ਵਿੱਚ ਗੂੰਜ ਪੈਂਦੀ, ਜਿਵੇਂ ਗੱਡੀ ਦੀ, ਟ੍ਰੇਨ ਦੀ ਆਵਾਜ਼ ਹੁੰਦੀ ਹੈ, ਉਸ ਤਰ੍ਹਾਂ ਦੀ ਆਵਾਜ਼ ਹੋ ਸਕਦੀ ਹੈ।
ਘੁੰਗਰੂਆਂ ਦੀ ਆਵਾਜ਼ ਹੋ ਸਕਦੀ, ਜਿਵੇਂ ਪਾਇਲ ਦੇ ਘੁੰਗਰੂ ਛਨ ਛਨ ਕਰਦੇ ਆ, ਜਾਂ ਚਿੜੀਆਂ ਦਾ ਝੁੰਡ ਹੋਵੇ, ਚਿੜੀਆਂ ਚੀਂ ਚੀਂ ਕਰਦੀਆਂ ਨੇ ਇਕੱਠੀਆਂ, ਉਸ ਤਰ੍ਹਾਂ ਦੀ ਆਵਾਜ਼ ਹੋ ਸਕਦੀ ਹੈ। ਬਿੰਡਿਆਂ ਦੀ ਆਵਾਜ਼ ਹੋ ਸਕਦੀ ਹੈ, ਤਬਲੇ ਦੀ ਆਵਾਜ਼ ਹੋ ਸਕਦੀ ਹੈ। ਉਹ ਘਨੇਰੇ ਸ਼ਬਦ ਜਿਹੜੇ ਫਿਰ ਸਾਡੇ ਅੰਦਰ ਸਹਿਜੇ ਸਹਿਜੇ ਪ੍ਰਗਟ ਹੁੰਦੇ ਹੈ। ਜਿਵੇਂ ਜਿਵੇਂ ਸਾਡਾ ਮਨ ਦਸਮ ਦੁਆਰ ਦੇ ਨੇੜੇ ਜਾਈ ਜਾਏਗਾ, ਇਹ ਆਵਾਜ਼ਾਂ ਹੋਰ ਉੱਚੀ ਹੋਣਗੀਆਂ, ਕਿਉਂਕਿ ਸਾਡਾ ਮਨ ਆਪਣੇ ਦਰ ਤੋਂ, ਆਪਣੇ ਘਰ ਤੋਂ ਦੂਰੀ ਪਾ ਕੇ ਬੈਠਾ ਹੋਇਆ ਵਿਚਾਰਾਂ ਵਿੱਚ ਦੂਰ ਨਿਕਲ ਜਾਂਦਾ ਹੈ। ਜਿਵੇਂ ਜਿਵੇਂ ਸਿਮਰਨ ਕਰਕੇ ਇਹ ਦਰ ਦੇ ਨੇੜੇ ਹੁੰਦਾ ਹੈ, ਦਰ ਤੇ ਪਿਤਾ ਦੀ ਆਵਾਜ਼ਾਂ ਚੱਲ ਰਹੀਆਂ ਸਾਰੀਆਂ, ਜਿਸ ਨੂੰ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਸੋ ਦਰ ਕਿਹਾ ਸੋ ਘਰ ਕਿਹਾ, ਜਿਤ ਬਹਿ ਸਰਬ ਸਮਾਲੇ। ਉਹ ਦਰ ਕਿਹੋ ਜਿਹਾ ਏ, ਉਹ ਘਰ ਕਿਹੋ ਜਿਹਾ ਜਿੱਥੇ ਬਹਿ ਕੇ ਤੁਸੀਂ ਸਾਰਿਆਂ ਦੀ ਸੰਭਾਲ ਪ੍ਰਤਪਾਲਨਾ ਕਰ ਰਹੇ ਹੋ। ਫਿਰ ਅੱਗੋਂ ਕੀ ਦੱਸ ਰਹੇ ਗੁਰੂ ਸਾਹਿਬ? ਵਾਜੇ ਨਾਦ ਅਨੇਕ ਅਸੰਖਾਂ, ਉਸ ਦਰ ਤੇ ਅਸੰਖਾਂ ਨਾਦ ਚੱਲ ਰਹੇ ਨੇ, ਕੀਤੇ ਵਾਵਣ ਹਾਰੇ। ਸੁਣਨ ਵਾਲੇ ਕਿੰਨੇ ਉੱਥੇ ਬੈਠ ਕੇ ਉਸ ਆਵਾਜ਼ ਨੂੰ ਸੁਣ ਰਹੇ ਨੇ, ਤੇ ਜਿਵੇਂ ਜਿਵੇਂ ਸਾਡਾ ਮਨ ਵੀ ਅੰਤਰਗਤ ਜਾ ਕੇ ਉਸ ਆਵਾਜ਼ ਨੂੰ ਸੁਣੇਗਾ ਬੈਠ ਕੇ, ਬਾਰ-ਬਾਰ ਭਰੋਸਾ ਰੱਖ ਕੇ ਗੁਰਮੁਖ ਪਿਆਰਿਓ, ਪਿਆਰ ਨਾਲ, ਕਿ ਇਹ ਮੇਰੇ ਪਿਤਾ ਦੀ ਆਵਾਜ਼ ਹੈ, ਕਿਉਂਕਿ ਇਸ ਆਵਾਜ਼ ਨੇ ਹੀ ਸਾਡਾ ਸਹਾਈ ਬਣਨਾ, ਹੋਰ ਕਿਸੇ ਚੀਜ਼ ਨੇ ਸਾਨੂੰ ਉੱਥੇ ਮਦਦ ਨਹੀਂ ਕਰਨੀ। ਫਿਰ ਜਿਸ ਬੱਚੇ ਦਾ ਭਰੋਸਾ ਪੱਕਾ ਹੋ ਗਿਆ, ਉਹ ਅਨਹਦ ਸ਼ਬਦਾਂ ਨੂੰ ਅੰਦਰ ਬੈਠ ਕੇ ਸੁਣੇਗਾ। ਬਸ ਪਿਆਰ ਨਾਲ ਵਾਹਿਗੁਰੂ ਗੁਰਮੰਤਰ ਦਾ ਕੁਝ ਮਿੰਟਾਂ ਲਈ, ਜਿਵੇਂ ਹੁਣ ਆਪਾਂ ਸਹਿਜ ਨਾਲ ਸਿਮਰਨ ਕੀਤਾ ਨਾ, ਇਸ ਤਰ੍ਹਾਂ ਮਨ ਨੂੰ ਖਾਲੀ ਕਰ ਲੈਣਾ। ਬਸ ਮਨ ਨੂੰ ਇਕਾਗਰ ਕਰ ਲੈਣਾ, ਇੱਕ ਜਗ੍ਹਾ ਟਿਕਾ ਕੇ ਬਿਠਾ ਲੈਣਾ, ਤੇ ਆਪਣੇ ਪਿਤਾ ਦੀ ਆਵਾਜ਼ ਸੁਣਨ ਤੇ ਬਿਜ਼ੀ ਕਰ ਦੇਣਾ ਉਹਨੂੰ, ਤੇ ਪਿਆਰ ਕਰਨਾ ਉਸ ਆਵਾਜ਼ ਦੇ ਨਾਲ। ਪੂਰਾ ਜੋ ਸਾਡੇ ਮਨ ਦੀ ਸ਼ਰਧਾ ਭਾਵਨਾ ਹੈ ਨਾ, ਉਸ ਆਵਾਜ਼ ਵਿੱਚ ਜੋੜ ਦੇਣੀ ਹੈ ਬਸ। ਕਿਉਂਕਿ ਗੁਰਬਾਣੀ ਗੁਰੂ ਜੋ ਸਾਨੂੰ ਪਿਆਰ ਕਰਨਾ ਸਿਖਾ ਰਹੇ ਨੇ ਨਾ, ਉਹ ਇਹਨਾਂ ਸ਼ਬਦਾਂ ਤੋਂ ਹੀ ਆਪਣਾ ਪਿਆਰ ਪੈਣਾ ਹੈ। ਫਿਰ ਜਿਵੇਂ ਜਿਵੇਂ ਸਾਡਾ ਮਨ ਅੰਤਰਗਤ ਬੈਠ ਕੇ ਇਹਨਾਂ ਸ਼ਬਦਾਂ ਨੂੰ ਰੋਜ਼ ਸੁਣੇਗਾ, ਦ੍ਰਿੜ ਕਰੇਗਾ, ਤਿਵੇਂ ਤਿਵੇਂ ਇਹ ਆਵਾਜ਼ਾਂ ਅੰਦਰੋਂ ਨਿਖਰਨਗੀਆਂ ਵੀ, ਉੱਚੀ ਹੋਣਗੀਆਂ ਤੇ ਬਦਲਦੀਆਂ ਵੀ ਨੇ। ਕਿਉਂਕਿ ਮਨ ਜਿਵੇਂ ਜਿਵੇਂ ਨੇੜੇ ਜਾਂਦਾ ਹੈ, ਤੇ ਉਹ ਆਵਾਜ਼ਾਂ ਵੀ ਕਨੇਰੇ ਸ਼ਬਦ ਸੁਣਨੇ ਸ਼ੁਰੂ ਹੋ ਜਾਂਦੇ ਨੇ। ਫਿਰ ਇਹ 5 ਸ਼ਬਦਾਂ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਸੁਣੀ ਜਾਂਦੇ ਹਾਂ ਬੈਠ ਕੇ, ਇਹ 5 ਸ਼ਬਦ ਇੱਕ ਸੁਰ ਹੋ ਜਾਂਦੇ ਨੇ, ਇੱਕੋ ਰੂਪ ਧਾਰਨ ਕਰ ਲੈਂਦੇ ਨੇ। ਉਹਨੂੰ ਸਹਿਜ ਧੁਨ ਕਹਿੰਦੇ ਨੇ। ਉਹ ਆਵਾਜ਼ ਕਿਵੇਂ ਦੀ ਹੁੰਦੀ ਹੈ? ਜਿਵੇਂ ਇੱਕ ਤਿੱਖੀ ਆਵਾਜ਼ ਹੁੰਦੀ ਹੈ ਨਾ, ਜਿਸ ਤਰ੍ਹਾਂ ਆਪਾਂ ਮਾਈਕ ਤੇ ਬੋਲਦੇ ਹਾਂ ਸਟੇਜ ਤੇ ਖੜ ਕੇ, ਗੁਰਦੁਆਰਾ ਸਾਹਿਬ ਜਦੋਂ ਰਾਗੀ ਕੀਰਤਨ ਕਰਦੇ ਆ ਜਾਂ ਕਥਾ ਕਰਦੇ ਆ, ਤੇ ਜਦੋਂ ਮਾਈਕ ਖਰਾਬ ਹੋ ਜਾਵੇ ਕਈ ਵਾਰ, ਤੇ ਉਹਦੇ ਵਿੱਚੋਂ ਕਿੰਨੀ ਜ਼ੋਰ ਦੀ ਚੀਕ ਵਰਗੀ ਆਵਾਜ਼ ਆਉਂਦੀ, ਤਿੱਖੀ, ਏਦਾਂ ਦੀ ਆਵਾਜ਼ ਹੋ ਸਕਦੀ ਹੈ ਸਾਡੇ ਕੰਨਾਂ ਵਿੱਚ। ਉਹ ਲਗਾਤਾਰ ਚੱਲੇਗੀ, ਉਸ ਨੂੰ ਸਹਿਜ ਧੁਨ ਕਹਿੰਦੇ ਆ। ਆਪਾਂ ਗੁਰਬਾਣੀ ਚ ਪੜ੍ਹਦੇ ਹਾਂ, ਤੇਰਾ ਮੁਖ ਸੁਹਾਵਾ ਜੀਓ, ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ, ਧਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਉਸ ਸਹਿਜ ਧੁਨ ਦੇ ਰੂਪ ਵਿੱਚ ਸਾਨੂੰ ਅੰਦਰੋਂ ਪਿਤਾ ਦੀ ਆਵਾਜ਼ ਸੁਣੇਗੀ। ਫਿਰ ਜਿਵੇਂ ਜਿਵੇਂ ਗੁਰਮੁਖ ਪਿਆਰਿਓ ਰੋਜ਼ ਮਨ ਸਾਡਾ ਬੈਠ ਕੇ ਆਪਣੇ ਪਿਤਾ ਦੀ ਆਵਾਜ਼ ਨੂੰ ਦ੍ਰਿੜ ਕਰੇਗਾ, ਨਾਮ ਦੇ ਵਿੱਚ ਧਿਆਨ ਲਗਾਵਾਂਗੇ, ਤਿਵੇਂ ਤਿਵੇਂ ਮਨ ਹੋਰ ਅੱਗੇ ਜਾਏਗਾ ਆਪਣੇ ਘਰ, ਆਪਣੇ ਦਰ ਵੱਲ ਨੂੰ। ਫਿਰ ਇੱਕ ਟਾਈਮ ਤੇ ਜਾ ਕੇ ਸਾਨੂੰ ਅੰਦਰੋਂ ਤੂਰ ਸੁਣੇਗਾ। ਤੂਰ ਬਹੁਤ ਤੇਜ਼ ਆਵਾਜ਼ ਹੁੰਦੀ ਹੈ, ਜਿਹੜਾ ਆਪਾਂ ਗੁਰਬਾਣੀ ਚ ਪੜ੍ਹਦੇ ਹਾਂ, ਸੁਣਤੇ ਪੁਨੀਤ ਕਹਿਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ
ਵਾਜੇ ਅਨਹਦ ਤੂਰੇ। ਤੂਰ ਚੱਲਦਾ, ਬੜੀ ਉੱਚੀ ਆਵਾਜ਼ ਹੁੰਦੀ ਹੈ, ਸੰਘਣੀ ਘਨੇਰੀ ਆਵਾਜ਼। ਉਸ ਆਵਾਜ਼ ਨੂੰ ਬੈਠ ਕੇ ਫਿਰ ਜਿਵੇਂ ਜਿਵੇਂ ਮਾਲਕ ਖੁਸ਼ ਹੋ ਕੇ ਆਪਣੀ ਉਸ ਆਵਾਜ਼ ਨੂੰ ਬਦਲਦੇ ਹੈ, ਤੇਜ਼ ਹੁੰਦੀ ਆਵਾਜ਼। ਕਈ ਵਾਰ ਸੁਣਨ ਵਿੱਚ ਬੈਠੇ ਮਾਲਕ ਬਹੁਤ ਉੱਚੀ ਕਰ ਦਿੰਦੇ ਆ ਸ਼ਬਦ, ਗਰਜਵੀਂ ਆਵਾਜ਼ ਦੇ ਵਿੱਚ ਬੋਲਦੇ ਆ ਅੰਦਰੋਂ। ਉਹ ਜਦੋਂ ਮਾਲਕ ਖੁਸ਼ ਹੁੰਦੇ ਆ ਨਾ ਜਿਸ ਬੱਚੇ ਤੇ, ਉਦੋਂ ਇਹ ਆਵਾਜ਼ਾਂ ਬਹੁਤ ਤੇਜ਼ ਹੋ ਜਾਂਦੀਆਂ ਨੇ ਕਦੀ ਕਦੀ। ਉਹ ਕੁਝ ਦੇਰ ਵਾਸਤੇ ਹੁੰਦੀਆਂ ਨੇ ਗੁਰਮੁਖ ਪਿਆਰਿਓ, ਕਿਉਂਕਿ ਮਾਲਕ ਜਿਸ ਬੱਚੇ ਤੇ ਬਹੁਤ ਖੁਸ਼ ਹੋ ਜਾਂਦੇ ਆ ਨਾ, ਉਦੋਂ ਗੁਰਬਾਣੀ ਗੁਰੂ ਦੱਸਦੇ ਨੇ, ਗੁਰ ਸ਼ਬਦੀ ਗੋਬਿੰਦ ਗੱਜਿਆ। ਮਾਲਕ ਦਾ ਰੂਪ ਨਾਲ ਉੱਚੀ ਬੋਲਣਾ ਦੱਸਿਆ ਉਸ ਆਵਾਜ਼ ਨੂੰ। ਮਾਲਕ ਇਹ ਦੱਸਦੇ ਨੇ ਕਿ ਬੱਚੇ ਜਦੋਂ ਮੈਂ ਅੰਤ ਸਮੇਂ ਤੇਰੇ ਅੰਦਰ ਬੋਲਾਂਗਾ ਨਾ, ਉਦੋਂ ਏਦਾਂ ਆਵਾਜ਼ ਹੋਏਗੀ ਮੇਰੀ ਉੱਚੀ। ਤੇ ਗੁਰਮੁਖਾਂ ਨੂੰ ਇਹ ਸਿਖਾਇਆ ਹੋਇਆ ਆ, ਗੁਰਮੁਖ ਪਿਆਰਿਆਂ ਨੇ ਜਿਹੜੇ ਪ੍ਰੈਕਟੀਕਲ ਕਰਦੇ ਆ, ਸਾਰਿਆਂ ਨੂੰ ਦੱਸਿਆ ਕਿ ਇਹ ਜੋ ਆਵਾਜ਼ਾਂ ਆਪਾਂ ਅੰਦਰੋਂ ਸੁਣਦੇ ਆ ਨਾ ਮਾਲਕ ਦੀਆਂ, ਇਸ ਨੂੰ ਹੀ ਨਾਮ ਆਖਿਆ। ਇਹ ਨਾਮ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੁਖ ਦੀ ਆਵਾਜ਼। ਤੇ ਇਹਨੂੰ ਜਦੋਂ ਸਾਡਾ ਮਨ ਰੋਜ਼ ਥੋੜਾ ਥੋੜਾ ਸੁਣਦੇ ਇਹਦੇ ਵਿੱਚ ਸਮਾਣਾ ਸਿੱਖਿਆ ਹੋਏਗਾ ਨਾ, ਤੇ ਫਿਰ ਅੰਤ ਸਮਾਂ ਆਪਣਾ ਬਹੁਤ ਸੁਖਾਲਾ ਹੋ ਜਾਏਗਾ। ਤੇ ਗੁਰਮੁਖਾਂ ਨੂੰ ਇਸ ਚੀਜ਼ ਦੀ ਪਹਿਚਾਣ ਹੈ ਕਿ ਇਹ ਆਵਾਜ਼ ਜਦੋਂ ਆਪਣਾ ਅੰਤ ਸਮਾਂ ਆਉਣਾ, ਬਹੁਤ ਤੇਜ਼ ਹੋ ਜਾਣੀ ਹੈ, ਉੱਚੀ ਹੋ ਜਾਣੀਆਂ ਆਵਾਜ਼ਾਂ ਇਹ ਸਾਰੀਆਂ। ਤੇ ਸਾਡੇ ਮਨ ਨੇ ਬਸ ਉਸ ਆਵਾਜ਼ ਨੂੰ ਪਕੜ ਲੈਣਾ, ਸਰੀਰ ਨੂੰ ਢਿੱਲਾ ਛੱਡ ਕੇ। ਤੇ ਗੁਰਮੁਖ ਪਿਆਰਿਓ, ਜਿਹੜੇ ਮਨਮੁਖ ਬੱਚਾ ਹੁੰਦਾ ਨਾ, ਅਗਰ ਜਿੰਦੇ ਜੀ ਆਪਾਂ ਸਿਮਰਨ ਕਰ ਕਰਕੇ ਜੋ ਸਾਡੀ ਗੰਢ ਹੈ ਨਾ, ਉਹ ਨਾਭੀ ਤੇ ਬੰਨੀ ਹੋਈ ਹੈ, ਸਵਾਸਾਂ ਦੀ ਤੇ ਨਾਮ ਦੀ ਗੰਢ। ਆਪਣੇ ਦੋ ਸਰੀਰ ਨੇ, ਇੱਕ ਸੂਖਮ ਇੱਕ ਅਸਥੂਲ। ਇੱਕ ਬਾਹਰਲਾ ਜਿਹੜਾ ਸਾਨੂੰ ਅਸਥੂਲ ਸਰੀਰ ਨਜ਼ਰ ਆਉਂਦਾ ਨਾ, ਤਨ, ਇਸ ਤਰ੍ਹਾਂ ਦਾ ਸੇਮ ਆਪਣਾ ਅੰਦਰ ਸੂਖਮ ਸਰੀਰ ਵੀ ਹੈ, ਬਾਡੀ। ਉਹਨਾਂ ਦੋਨਾਂ ਨੂੰ ਕਿੱਥੇ ਜੋੜਿਆ ਹੋਇਆ? ਸਾਡੀ ਨਾਭੀ ਤੇ ਗੰਢ ਮਾਰੀ ਹੋਈ ਹੈ। ਉਹ ਗੰਢ ਅੰਤ ਸਮੇਂ ਜਮ ਆ ਕੇ ਖੋਲਦੇ ਨੇ। ਗੁਰਮੁਖ ਦੀ ਵੀ ਗੰਢ ਖੋਲ ਕੇ ਉਹ ਦੂਰ ਜਾ ਕੇ ਖੜੇ ਹੋ ਜਾਂਦੇ ਨੇ ਜਮ। ਉਦੋਂ ਉਹਨਾਂ ਨੂੰ ਹੁਕਮ ਨਹੀਂ ਹੁੰਦਾ ਕਿ ਇਹਨਾਂ ਨੂੰ ਪਕੜਨ ਦਾ, ਮਨ ਨੂੰ। ਪਹਿਲਾਂ ਉਹ ਜਮ ਦੇਖਦੇ ਨੇ, ਉਹਨਾਂ ਨੂੰ ਦੂਰੋਂ ਖੜ ਕੇ ਮਾਲਕ ਨੇ ਇਹ ਹੁਕਮ ਹੈ ਕਿ ਤੁਸੀਂ ਜਿੱਥੇ ਤੱਕ ਨਾਮ ਚੱਲ ਰਿਹਾ ਨਾ, ਉੱਥੇ ਤੱਕ ਉਹਨਾਂ ਜਮਾਂ ਦੀ ਐਂਟਰੀ ਨਹੀਂ ਹੈ। ਉਹ ਇਹ ਦੇਖਦੇ ਨੇ ਕਿ ਜਿਹੜਾ ਮਨਮੁਖ ਬੱਚਾ ਹੁੰਦਾ ਹੈ, ਉਹ ਆਪ ਉੱਠ ਕੇ ਉਸ ਆਵਾਜ਼ ਤੋਂ ਡਰ ਜਾਂਦਾ ਹੈ, ਜਿਸ ਨੂੰ ਫਿਰ ਉਹ ਮਾਲਕ ਦਾ ਦਿਖਾਉਂਦੇ ਨੇ ਜੋ ਹੁਕਮ ਆਇਆ। ਗੁਰਬਾਣੀ ਗੁਰੂ ਦੱਸਦੇ ਨੇ, ਖੁੱਲੀ ਗੰਢ ਉੱਠੋ ਲਿਖਿਆ ਆਇਆ ਰਾਮ, ਕਿ ਹੁਣ ਰਾਮ ਦਾ ਸੱਦਾ ਆ ਗਿਆ। ਮਨਮੁਖ ਬੱਚਾ ਤ੍ਰੈ ਗੁਣਾਂ ਦੀ ਨੀਂਦ ਵਿੱਚ ਸੁੱਤਾ ਹੋਇਆ ਸੀ, ਨਾਮ ਦਾ ਭੇਦ ਨਹੀਂ ਸੀ ਉਹਨੂੰ, ਤੇ ਜਮ ਉਹਦੇ ਸਿਰ 'ਚ ਡੰਡਾ ਮਾਰਦੇ ਨੇ, ਸੂਖਮ ਡੰਡਾ। ਉਹ ਵੀ ਆਪਾਂ ਗੁਰਬਾਣੀ ਗੁਰੂ 'ਚ ਪੜ੍ਹਦੇ ਆ, ਜਮ ਕੋ ਡੰਡ ਪਰਿਓ ਸਿਰ ਉੱਪਰ, ਤਬ ਸੋਵਤ ਤੈ ਜਾਗਿਓ, ਕਹਾਂ ਹੋਤ ਅਬ ਕੇ ਪਛਤਾਏ, ਛੂਟਤ ਨਾਹਿਨ ਭਾਗਿਓ। ਕਹਿੰਦੇ ਹੁਣ ਕਿੱਥੇ ਭੱਜੇਗਾ? ਹੁਣ ਤਾਂ ਸਾਰੀ ਜ਼ਿੰਦਗੀ ਜਿਹੜੇ ਤੂੰ ਸਵਾਸਾਂ ਰੂਪੀ ਪੂੰਜੀ ਤੈਨੂੰ ਮਾਲਕ ਨੇ ਦਿੱਤੀ ਸੀ, ਤੂੰ ਵਿਚਾਰਾਂ ਵਿੱਚ ਤੇ ਵਿਕਾਰਾਂ ਵਿੱਚ, ਵੈਰ ਵਿਰੋਧ ਵਿੱਚ ਖਰਚ ਕਰ ਲਈ। ਤੇ ਹੁਣ ਤਾਂ ਸੱਦਾ ਆ ਗਿਆ ਮਾਲਕ ਦਾ, ਹੁਣ ਉੱਠੋ ਚਲੋ। ਤੇ ਉਹ ਸੱਦਾ ਵੀ ਕਿਹੜਾ ਹੁੰਦਾ? ਨਾਮ ਹੀ ਹੁੰਦਾ। ਉਦੋਂ ਨਾਮ ਸੁਣਾਇਆ ਜਾਂਦਾ ਉਸ ਬੱਚੇ ਨੂੰ। ਪਰ ਗੁਰਮੁਖ ਪਿਆਰਿਓ, ਉਸ ਟਾਈਮ ਆਵਾਜ਼ ਬਹੁਤ ਤੇਜ਼ ਹੋ ਜਾਂਦੀ ਹੈ, ਜਿਹੜੀ ਆਪਾਂ ਹੁਣ ਅਨਹਦ ਸ਼ਬਦਾਂ ਨੂੰ ਸੁਣਦੇ ਆ ਨਾ। ਮਾਲਕ ਆਪਣੇ ਮਨਮੁਖ ਬੱਚੇ ਨੂੰ ਵੀ, ਜਿਹਨੇ ਸਾਰੀ ਜ਼ਿੰਦਗੀ ਸੰਗਤ 'ਚ ਨਹੀਂ ਗਿਆ ਹੁੰਦਾ ਨਾ, ਉਹਨੂੰ ਵੀ ਮੌਕਾ ਦਿੰਦੇ ਆ। ਕਿਉਂਕਿ ਮਨਮੁਖ ਬੱਚਾ ਵੀ ਹੈ ਤਾਂ ਮਾਲਕ ਦਾ ਹੀ ਬੱਚਾ ਹੈ ਨਾ। ਮਾਲਕ ਵਾਸਤੇ ਦੋਨੋਂ ਬੱਚੇ ਇੱਕੋ ਜਿਹੇ ਆ, ਗੁਰਮੁਖ ਵੀ ਮਨਮੁਖ ਵੀ। ਉਹਨੂੰ ਵੀ ਮਾਲਕ ਮੌਕਾ ਦਿੰਦੇ, ਸ਼ਾਇਦ ਹੁਣੇ ਬੱਚਾ ਮੇਰੀ ਆਵਾਜ਼ ਸੁਣ ਕੇ ਘਰ ਆ ਜਾਵੇ, ਪਰ ਉਹ ਬੱਚੇ ਨੂੰ ਭੇਦ ਹੀ ਨਹੀਂ ਹੈ ਨਾਮ ਦਾ। ਆਪ ਉਸ ਆਵਾਜ਼ ਤੋਂ ਡਰਦਾ ਹੋਇਆ, ਕਦੀ ਆਪਣੇ ਘਰ ਦੇ ਮੈਂਬਰਾਂ ਨੂੰ ਪੁੱਛਦਾ, ਕਦੀ ਕਿਸੇ ਨੂੰ ਦੋਸਤਾਂ ਮਿੱਤਰਾਂ ਨੂੰ ਪੁੱਛਦਾ,
ਜਿਹੜੇ ਆਸੇ-ਪਾਸੇ ਬੈਠੇ ਹੁੰਦੇ ਉਸ ਟਾਈਮ ਤੇ, ਪਰ ਉਹਨਾਂ ਨੂੰ ਕਿਸੇ ਨੂੰ ਭੇਦ ਹੀ ਨਹੀਂ ਹੈ ਨਾਮ ਦਾ, ਉਹ ਵੀ ਸਿਰਫ ਸਰੀਰ ਨੂੰ ਲੈ ਕੇ ਰੋ ਰਹੇ ਆ ਬੈਠੇ। ਤੇ ਉਹਦਾ ਤਾਂ ਸੂਖਮ ਅਲੱਗ ਹੋਇਆ ਹੋਇਆ, ਸਰੀਰ ਪਿਆ ਹੋਇਆ, ਮਨ ਅਲੱਗ ਹੋ ਗਿਆ ਬੋਡੀ ਤੋਂ। ਉਦੋਂ ਮਨ ਦੇਖਦਾ ਏ ਮੈਂ ਕਿੱਥੇ ਆ ਗਿਆ, ਇਹ ਕਿਹੜਾ ਏਰੀਆ ਏ, ਉਦੋਂ ਸੂਖਮ ਏਰੀਏ ਵਿੱਚ ਚਲਾ ਜਾਂਦਾ ਮਨ, ਅਲੱਗ ਹੋ ਕੇ ਬੋਡੀ ਤੋਂ। ਹੁਣ ਆਪਾਂ ਉੱਥੇ ਸ਼ਬਦ ਦੁਆਰਾ ਰੋਜ਼ ਜਾਣਾ ਚਾਹੁੰਦੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਸਾਰੇ ਬੱਚੇ। ਜਦੋਂ ਆਪਾਂ ਰੋਜ਼ ਸੁਣਨ ਵਿੱਚ ਇਸ ਤਰ੍ਹਾਂ ਬੈਠਾਂਗੇ ਤੇ ਪਿਤਾ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ ਇੱਕ ਦਿਨ ਸੁਣਨ ਵਿੱਚ ਗਏ ਹੋਏ ਸਾਡੇ ਮਨ ਨੂੰ ਉੱਥੇ ਜਾਗਰਿਤ ਕਰਨਾ ਹੈ। ਸਾਨੂੰ ਉੱਧਰਲਾ ਸਾਰਾ ਨਜ਼ਾਰਾ ਦਿਖਾਣਗੇ। ਮਾਲਕ ਜਿਸ ਤੇ ਖੁਸ਼ ਹੋ ਜਾਂਦੇ ਆ ਗੁਰਮੁਖ ਪਿਆਰੇ, ਉਹਨਾਂ ਨੂੰ ਖੰਡਾਂ ਬ੍ਰਹਿਮੰਡਾਂ ਦੀ ਸੈਰ ਵੀ ਕਰਵਾਉਂਦੇ ਨੇ ਸੁਣਨ ਵਿੱਚ ਗਏ ਹੋਏ ਮਨ ਨੂੰ, ਕਿਉਂਕਿ ਉਹ ਵੀ ਇਸ ਤਰ੍ਹਾਂ ਦਾ ਸੇਮ ਦੇਸ਼ ਹੈਗਾ ਜਿੱਥੇ ਸਾਡਾ ਮਨ ਜਾ ਕੇ ਵਸਦਾ ਏ। ਫਿਰ ਗੁਰੂ ਸਾਹਿਬ ਉਹੀ ਕਹਿੰਦੇ, ਉਸ ਘਰ ਦੀ ਪਹਿਚਾਣ ਕਰੋ, ਉਸ ਦਰ ਦੀ ਪਹਿਚਾਣ ਕਰੋ, ਕਿਉਂਕਿ ਇਹ ਆਪਣਾ ਪੱਕਾ ਡੇਰਾ ਨਹੀਂ ਹੈ ਨਾ। ਉਸ ਡੇਰੇ ਤੇ ਜਾਣਾ ਸਾਡੇ ਮਨ ਨੇ ਰੋਜ਼ ਇਸ ਸਰੀਰ ਨੂੰ ਛੱਡ ਛੱਡ ਕੇ ਸ਼ਬਦ ਦੁਆਰਾ ਜਾਣਾ ਸਿੱਖਣਾ। ਉੱਥੇ ਕਾਲ ਦੇ ਏਰੀਏ ਨੂੰ ਛੱਡਿਆ, ਮਨ ਚਲਾ ਗਿਆ ਅੱਗੇ ਆਪਣੇ ਘਰ ਸੁਣਨ ਵਿੱਚ। ਤੇ ਮਨਮੁਖ ਬੱਚੇ ਨੂੰ ਸਾਰੀ ਜ਼ਿੰਦਗੀ ਸੁੱਤੇ ਹੋਏ ਮਨ ਨੂੰ ਫਿਰ ਜੰਮ ਆ ਕੇ ਜਗਾਉਂਦੇ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ। ਜਦੋਂ ਸਵਾਸਾਂ ਦੀ ਪੂੰਜੀ ਜਿਸ ਬੱਚੇ ਦੀ ਖਤਮ ਹੋਈ, ਉਹ ਜਮਾਂ ਦੀ ਡਿਊਟੀ ਹੈ, ਉਹਨਾਂ ਨੇ ਗੰਢ ਖੋਲਣੀ ਹੈ ਤੇ ਤ੍ਰੈ ਗੁਣਾਂ ਦੀ ਨੀਂਦ ਵਿੱਚ ਸੁੱਤੇ ਹੋਏ ਮਨ ਨੂੰ ਜੰਮ ਆ ਕੇ ਜਗਾਉਂਦੇ ਆ। ਤੇ ਗੁਰਮੁਖ ਬੱਚੇ ਜਿਹੜੇ ਨੇ, ਉਹਨਾਂ ਨੂੰ ਮਾਲਕ ਨੇ ਸੰਗਤ ਵਿੱਚ ਬਿਠਾ ਕੇ ਭੇਦ ਦਿੱਤਾ ਹੋਇਆ ਕਿ ਤੁਸੀਂ ਨਾਮ ਦੇ ਵਿੱਚ ਧਿਆਨ ਲਗਾ ਲਿਓ। ਮੈਂ ਉਸ ਟਾਈਮ ਤੇ ਤੁਹਾਨੂੰ ਬੜਾ ਵੱਡਾ ਮੌਕਾ ਦੇਵਾਂਗਾ, ਤੁਸੀਂ ਮੇਰੀ ਆਵਾਜ਼ ਨੂੰ ਪਕੜ ਲਿਓ, ਬਸ ਸਰੀਰ ਨੂੰ ਢਿੱਲਾ ਛੱਡ ਕੇ। ਤੇ ਗੁਰਮੁਖਾਂ ਨੂੰ ਤਾਂ ਗੁਰਮੁਖ ਪਿਆਰੂ ਚਾਉ ਚੜ ਜਾਂਦਾ ਕਿ ਹੁਣ ਮਾਲਕ ਨਾਲ ਮਿਲਾਪ ਦਾ ਸਮਾਂ ਆ ਗਿਆ। ਉਹ ਕੀ ਕਰਦੇ ਆ, ਬਸ ਸਰੀਰ ਨੂੰ ਢਿੱਲਾ ਛੱਡ ਕੇ ਉਹਨਾਂ ਅਨਹਦ ਸ਼ਬਦਾਂ ਦੇ ਵਿੱਚ ਪੂਰੀ ਤਰ੍ਹਾਂ ਆਪਣਾ ਧਿਆਨ ਲਗਾ ਲੈਂਦੇ ਨੇ। ਤੇ ਉਸ ਬੱਚੇ ਨੂੰ ਜੰਮ ਹੱਥ ਨਹੀਂ ਲਗਾ ਸਕਦੇ, ਉਹ ਸਿੱਧਾ ਜਾਂਦਾ ਆਪਣੇ ਪਿਤਾ ਦੇ ਘਰ। ਉਸ ਟਾਈਮ ਤੇ ਤੂਰ ਵੱਜਦਾ ਗੁਰਮੁਖ ਪਿਆਰਿਓ। ਉਹ ਤੂਰ ਦੀ ਆਵਾਜ਼ ਕਿਸ ਤਰ੍ਹਾਂ ਦੀ ਹੁੰਦੀ ਹੈ, ਜਿਸ ਤਰ੍ਹਾਂ ਆਪਾਂ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜਾਂਦੇ ਆ ਨਾ, ਉੱਥੇ ਅੱਗੇ ਜੋ ਵੱਜਦਾ ਏ ਉਹ ਨਗਾਰੇ ਦੀ ਤਰ੍ਹਾਂ ਹੁੰਦਾ ਏ, ਨਰਸਿੰਘਾ ਬੋਲਦੇ ਆ ਉਸਨੂੰ, ਉਹ ਵੱਜਦਾ ਉੱਥੇ ਅੱਗੇ ਗੁਰੂ ਸਾਹਿਬ ਦੇ ਪਾਲਕੀ ਸਾਹਿਬ ਦੇ ਅੱਗੇ ਵਜਾਉਂਦੇ ਨੇ ਨਾ, ਸੇਮ ਓਦਾਂ ਦੀ ਆਵਾਜ਼ ਹੁੰਦੀ ਹੈ ਜੋ ਅਨਹਦ ਤੂਰ ਚੱਲਦਾ ਜਦੋਂ ਸਾਡੇ ਅੰਦਰ। ਬਸ ਮਨ ਨੇ ਉਸ ਆਵਾਜ਼ ਨੂੰ ਪਕੜ ਲੈਣਾ ਤੇ ਸਿੱਧਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਸਮਾ ਜਾਏਗਾ ਸਾਡਾ ਮਨ, ਤੇ ਦੁਬਾਰਾ ਕਦੇ ਵੀ ਇੱਥੇ ਜੂਨਾਂ ਵਿੱਚ ਨਹੀਂ ਆਉਣਾ ਪਏਗਾ। ਤੇ ਸਭ ਤੋਂ ਵੱਡਾ ਰੋਗ ਹੀ ਮਨ ਨੂੰ ਵਿਛੋੜੇ ਦਾ ਲੱਗਿਆ ਹੋਇਆ ਸੀ, ਤੇ ਮਿਲਾਪ ਹੋ ਗਿਆ ਪਿਤਾ ਨਾਲ, ਜਿਸ ਨੂੰ ਗੁਰਬਾਣੀ ਗੁਰੂ ਦੱਸਦੇ ਨੇ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਇਹ ਛੋਟੀ ਜੀ ਜੋਤ ਜਿਹੜੀ ਸੀ ਮਨ ਦੀ, ਉਸ ਅਨਹਦ ਜੋਤ ਦੇ ਵਿੱਚ ਜਾ ਕੇ ਰਲ ਗਈ। ਫਿਰ ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਿਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਜਿਵੇਂ ਜਲ ਦੇ ਵਿੱਚ, ਪਾਣੀ ਦੇ ਵਿੱਚ ਬੁਲਬੁਲੇ ਉੱਠਦੇ ਨੇ, ਲਹਿਰਾਂ ਉੱਠਦੀਆਂ ਨੇ, ਵਾਪਿਸ ਉਹਦੇ ਵਿੱਚ ਹੀ ਸਮਾ ਜਾਂਦੀਆਂ ਨੇ ਨਾ ਪਾਣੀ ਦੇ ਵਿੱਚ। ਇਸੇ ਤਰੀਕੇ ਆਪਾਂ ਵੀ, ਸਾਡੇ ਮਨ ਵੀ ਆਕਾਰ ਲੈ ਕੇ ਇੱਥੇ ਆਏ ਸੰਸਾਰ ਤੇ ਵਾਪਿਸ ਉਸ ਦਾ ਹੀ ਰੂਪ ਹੋ ਗਿਆ ਸ਼ਬਦ ਦੇ ਵਿੱਚ ਸਮਾ ਕੇ। ਤੇ ਮਨਮੁਖ ਬੱਚਾ ਗੁਰਮੁਖ ਪਿਆਰਿਓ ਜਿਹੜੀ ਆਵਾਜ਼ ਪਿਤਾ ਤੇਜ਼ ਕਰਦੇ ਆ ਨਾ, ਉਸ ਤੋਂ ਡਰ ਜਾਂਦਾ ਹੈ। ਬਹੁਤ ਤੇਜ਼ ਆਵਾਜ਼ ਹੁੰਦੀ ਹੈ ਉਹ, ਤੇ ਉਹ ਦੂਰ ਖੜੇ ਹੋਏ ਜੰਮਾ ਨੂੰ ਦੇਖਦਾ ਹੈ ਕਿ ਘਰ ਦੇ ਮੈਂਬਰ ਤਾਂ ਮੇਰੀ ਆਵਾਜ਼ ਹੀ ਨਹੀਂ ਸੁਣਦੇ, ਕਿਉਂਕਿ ਸੂਖਮ ਜਿਹੜਾ ਹੈ ਉਹਦਾ ਅਲੱਗ ਹੋਇਆ ਹੁੰਦਾ ਮਨ, ਤੇ ਉਹ ਦ੍ਰਿਸ਼ਟਮਾਨ ਰੂਪ ਵਿੱਚ ਜਿਹੜੇ ਬੈਠੇ ਹੋਏ ਉਹ ਸੂਖਮ ਨੂੰ ਦੇਖ ਹੀ ਨਹੀਂ ਸਕਦੇ, ਕਿਉਂਕਿ ਭੇਦ ਨਹੀਂ ਹੈ ਉਹਨਾਂ ਨੂੰ। ਸਾਰਾ ਉਸ ਟਾਈਮ ਤੇ ਅਦ੍ਰਿਸ਼ਟ ਦਾ ਖੇਡ ਚੱਲ ਰਿਹਾ ਹੁੰਦਾ ਉੱਥੇ, ਮਨ ਅਲੱਗ ਹੋਇਆ ਹੁੰਦਾ, ਬੋਡੀ ਪਈ ਹੈ ਡੈਡ ਬੋਡੀ, ਉੱਥੇ ਉਸ ਟਾਈਮ ਤੇ ਉਹ ਖੇਡ ਚੱਲ ਰਿਹਾ ਹੁੰਦਾ ਸੂਖਮ ਰੂਪ ਵਿੱਚ।
ਫਿਰ ਦੇਖਦਾ ਹੈ ਮਨਮੁਖ ਬੱਚਾ ਦੂਰ ਖੜੇ ਹੋਏ ਜੰਮ ਪੰਜਾਂ ਨੂੰ ਦੇਖਦਾ ਹੈ ਤੇ ਆਪ ਉਹਨਾਂ ਕੋਲ ਜਾਂਦਾ ਉੱਠ ਕੇ ਤੇ ਉਹਨਾਂ ਨੂੰ ਪੁੱਛਦਾ ਹੈ ਕਿ ਇਹ ਆਵਾਜ਼ ਕਿੱਥੋਂ ਆ ਰਹੀ ਹੈ। ਉਦੋਂ ਉਹ ਪੰਜ ਜਿਹੜੇ ਜੰਮ ਨੇ ਨਾ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਉਦੋਂ ਫੜਦੇ ਆ ਉਸ ਬੱਚੇ ਨੂੰ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਗੁਰਮੁਖ ਜਿਹੜੇ ਉਹ ਨਾਮ ਦੇ ਵਿੱਚ ਸਮਾ ਜਾਂਦੇ, ਉੱਠਦੇ ਨਹੀਂ ਹੈ। ਉਹ ਨਾਮ ਦੇ ਵਿੱਚ ਸਮਾ ਕੇ ਉਹ ਸਿੱਧਾ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਮਿਲਾਪ ਕਰ ਲੈਂਦੇ ਆ। ਹੁਣ ਆਪਾਂ ਉਸੇ ਨਾਮ ਨੂੰ ਰੋਜ਼ ਦ੍ਰਿੜ ਕਰਨਾ ਹੈ, ਕਿਉਂਕਿ ਇਹ ਨਾਮ ਹੀ ਸਾਡਾ ਇੱਕ ਸਹਾਰਾ ਹੈ ਵਾਪਸ ਜਾਣ ਦਾ। ਆਪਾਂ ਸੁਣਦੇ ਸੁਣਦੇ ਇਹਦੇ ਵਿੱਚ ਹੀ ਸਮਾਣਾ ਸਿੱਖਦੇ ਪਏ ਆ ਨਾ। ਰੋਜ਼ ਆਪਾਂ ਕਿਵੇਂ ਪ੍ਰੈਕਟਿਸ ਕਰਦੇ ਹਾਂ, ਇਹ ਬਿਲਕੁਲ ਗੁਰਬਾਣੀ ਗੁਰੂ ਦੇ ਅਨੁਸਾਰ ਸਹੀ ਮਾਰਗ ਹੈ। ਪਹਿਲਾਂ ਵਾਹਿਗੁਰੂ ਗੁਰਮੰਤਰ ਦਾ ਸਹਾਰਾ ਲੈ ਕੇ ਮਨ ਨੂੰ ਪੂਰਾ ਅਕਾਲ ਦੇ ਏਰੀਏ 'ਚ ਉੱਪਰ ਉਠਾ ਲਿਆ, ਫੁਰਨਿਆ ਰਹਿਤ ਕਰ ਲਿਆ, ਖਾਲੀ ਕਰ ਲਿਆ। ਫਿਰ ਇਹਦੇ ਵਿੱਚ ਮਨ ਦੂਜੀ ਸਟੇਜ ਤੇ ਚਲ ਗਿਆ, ਅਨਹਦ ਸ਼ਬਦ ਤੇਜ਼ ਹੋ ਗਏ। ਉਦੋਂ ਜਦੋਂ ਧਿਆਨ ਨਾਲ ਸੁਣਿਆ ਮਨ ਨੇ ਆਪਣੇ ਪਿਤਾ ਦੀ ਆਵਾਜ਼ ਨੂੰ, ਉਹਨਾਂ ਨੂੰ ਸੁਣੀ ਜਾਣਾ ਬੈਠ ਕੇ, ਸਰੀਰ ਨੂੰ ਬਿਲਕੁਲ ਢਿੱਲਾ ਛੱਡ ਕੇ, ਕਿਉਂਕਿ ਸਹਿਜੇ ਸਹਿਜੇ ਸਰੀਰ ਨਾਲੋਂ ਨਾਤਾ ਤੋੜਨਾ ਹੈ। ਅੰਤ ਸਮੇਂ ਵੀ ਆਪਾਂ ਸਰੀਰ ਨੂੰ ਢਿੱਲਾ ਛੱਡਣਾ ਤੇ ਉਹਨਾਂ ਅਨਹਦ ਸ਼ਬਦਾਂ ਨੂੰ ਪਕੜਨਾ। ਬਸ ਜਿਵੇਂ ਅਨਹਦ ਸ਼ਬਦਾਂ ਨੂੰ ਪਕੜਿਆ, ਮਨ ਹੋਰ ਅੱਗੇ ਚਲਾ ਗਿਆ। ਉਹਨਾਂ ਸ਼ਬਦਾਂ ਦੇ ਵਿੱਚ ਹੀ ਸੁਣਦੇ ਸੁਣਦੇ ਉਹਦੇ ਵਿੱਚ ਹੀ ਸਮਾ ਗਿਆ। ਸ਼ਬਦ ਦੁਆਰਾ ਮਨ ਮਰ ਗਿਆ ਤ੍ਰੈ ਗੁਣਾ ਵੱਲੋਂ, ਤੇ ਇੱਕ ਦਿਨ ਆਪਣੇ ਘਰ ਜਾ ਕੇ ਜਾਗਰਿਤ ਹੋਏਗਾ ਫਿਰ ਸਹਿਜੇ ਸਹਿਜੇ। ਇਸੇ ਤਰ੍ਹਾਂ ਆਪਾਂ ਰੋਜ਼ ਇਹ ਪ੍ਰੈਕਟਿਸ ਕਰੀ ਜਾਣੀ ਹੈ, ਕਿਉਂਕਿ ਪਤਾ ਨਹੀਂ ਕਿਹੜੇ ਬੱਚੇ ਦੀ ਕਦੋਂ ਸਵਾਸਾਂ ਦੀ ਪੂੰਜੀ ਖਤਮ ਹੋ ਜਾਣੀ ਹੈ, ਤੇ ਸਾਨੂੰ ਇਹ ਭੇਦ ਹੋਣਾ ਚਾਹੀਦਾ ਹੈ। ਭਗਤੀ ਕਰਨ ਦਾ ਫਾਇਦਾ ਤਾਂ ਹੀ ਹੈ ਨਾ ਗੁਰਮੁਖ ਪਿਆਰੇ, ਜੇ ਆਪਾਂ ਪੂਰਾ ਸਿਰੇ ਲੱਗੀਏ, ਆਪਣੀ ਮੰਜ਼ਿਲ ਤੇ ਪਹੁੰਚ ਜਾਵੇ ਸਾਡਾ ਮਨ, ਜਿੱਥੋਂ ਤੁਰਿਆ ਹੋਇਆ ਇੰਨੇ ਯੁੱਗ ਹੋ ਗਏ ਵਿਛੜੇ ਨੂੰ, ਮਿਲਾਪ ਹੋ ਜਾਵੇ, ਉਹ ਕਰਮ ਕਰੀਏ ਆਪਾਂ। ਤੇ ਹੁਣ ਸਾਨੂੰ ਜਿਹੜੀ ਹੈ ਸੰਗਤ ਮਿਲੀ ਹੋਈ ਹੈ ਗੁਰਮੁਖ ਪਿਆਰਿਓ, ਇਹ ਕੋਈ ਆਮ ਸੰਗਤ ਨਹੀਂ ਹੈ, ਕੋਈ ਛੋਟੀ ਮੋਟੀ ਸੰਗਤ ਨਹੀਂ ਹੈ। ਸੰਗਤ ਤਾਂ ਬਹੁਤ ਵੱਡੀ ਹੈ, ਏਦਾਂ ਨਹੀਂ ਬੋਲਣਾ, ਪਰ ਸਾਰੇ ਆਪਣੇ ਆਪਣੇ ਲੈਵਲ ਤੇ ਲੱਗੇ ਹੋਏ ਨੇ। ਜਿੰਨਾ ਜਿੰਨਾ ਮਾਲਕ ਨੇ ਬੱਚਿਆਂ ਨੂੰ ਮੱਤ ਦਿੱਤੀ ਹੈ, ਉਹਨਾਂ ਸਾਰੇ ਤੜਪ ਰੱਖਦੇ ਆ ਮਾਲਕ ਨੂੰ ਮਿਲਣ ਵਾਸਤੇ। ਪਰ ਜਿਨ੍ਹਾਂ ਦੇ ਬਹੁਤ ਉੱਚੇ ਭਾਗ ਹੋਣ ਗੁਰਮੁਖ ਪਿਆਰਿਓ, ਉਹਨਾਂ ਨੂੰ ਮਾਲਕ ਆਪਣਾ ਇਹ ਵਾਲਾ ਨਾਮ ਦਾ ਭੇਦ ਦਿੰਦੇ ਆ। ਇਹ ਸਾਰਿਆਂ ਦੇ ਵਸ ਵਿੱਚ ਨਹੀਂ ਹੈ, ਸਾਰਿਆਂ ਨੂੰ ਨਹੀਂ ਮਾਲਕ ਨੇ ਦਾਤ ਦੇਣੀ ਇਹ, ਕਿਉਂਕਿ ਗੁਰਬਾਣੀ ਗੁਰੂ ਆਪ ਕਹਿ ਰਹੇ ਨੇ, ਇਹ ਕਰੋੜਾਂ ਪਿੱਛੇ ਇੱਕ ਬੱਚੇ ਨੂੰ ਇਸ ਕਹਾਣੀ ਦੀ ਸਮਝ ਆਏਗੀ, ਸਾਰਿਆਂ ਨੂੰ ਨਹੀਂ ਆਏਗੀ। ਵਿਰਲੇ ਨੇ ਸੰਸਾਰ ਵਿੱਚ ਉਹ, ਤੇ ਹੁਣ ਆਪਾਂ ਉਹ ਵਿਰਲਿਆਂ ਵਿੱਚ ਆਨੇ ਆ। ਕੋਈ ਛੋਟੀ ਮੋਟੀ ਗੱਲ ਨਹੀਂ ਹੈ ਇਹ। ਫਿਰ ਸਾਡੇ ਸ਼ੁਕਰਾਨੇ ਹਰ ਵੇਲੇ ਪਿਤਾ ਦਾ ਸ਼ੁਕਰਾਨਾ ਚੱਲਣਾ ਚਾਹੀਦਾ ਸਾਡੇ ਅੰਦਰ। ਇਹ ਸ਼ੁਕਰ ਹੈ ਤੁਸੀਂ ਸਾਨੂੰ ਵੀ ਇਸ ਸੰਗਤ ਦੇ ਵਿੱਚ ਲਿਆ ਕੇ ਬਿਠਾ ਲਿਆ। ਉਸ ਤੋਂ ਵੀ ਅੱਗੇ ਗੁਰਮੁਖ ਪਿਆਰੇ, ਹੁਣ ਫਿਰ ਸਾਡੀ ਡਿਊਟੀ ਹੁਣ ਇਹ ਹੈ ਕਿ ਜਿੰਨਾ ਜਿੰਨਾ ਸਿੱਖਿਆ, ਜਿੰਨਾ ਜਿੰਨਾ ਸੁਣਿਆ, ਓਨਾ ਪ੍ਰੈਕਟੀਕਲ ਕਰਨਾ। ਇਹ ਤਾਂ ਗੱਲ ਬਣਨੀ ਹੈ, ਕੱਲਾ ਸੁਣਨਾ ਨਹੀਂ ਹੈ, ਸੁਣ ਕੇ ਮੰਨਣਾ ਹੈ ਪਿਤਾ ਦਾ ਕਹਿਣਾ, ਪ੍ਰੈਕਟੀਕਲ ਕਰਨਾ ਹੈ, ਫਿਰ ਹੀ ਆਪਾਂ ਉੱਥੇ ਪਹੁੰਚਾਂਗੇ। ਉਹਦੇ ਵਾਸਤੇ ਆਪਾਂ ਸਾਰੇ ਬੱਚੇ ਇਸ ਤਰ੍ਹਾਂ ਬੈਠ ਬੈਠ ਕੇ ਰੋਜ਼ ਨਾਮ ਨੂੰ ਦ੍ਰਿੜ ਕਰਾਂਗੇ, ਫਿਰ ਅੰਤ ਸਮਾਂ ਸੁਖਾਲਾ ਹੋਏਗਾ। ਫਿਰ ਤਾਂ ਗੁਰਮੁਖ ਪਿਆਰਿਓ, ਜਿਹੜਾ ਬੱਚਾ ਨਾਮ ਦੇ ਵਿੱਚ ਸਮਾ ਕੇ ਜਾਂਦਾ ਹੈ ਨਾ, ਤੇ ਜੰਮ ਵੀ ਉਹਨਾਂ ਨੂੰ ਸਲੂਟਾਂ ਮਾਰਦੇ ਨੇ, ਧਰਮ ਰਾਜ ਵੀ ਸਲੂਟਾਂ ਮਾਰਦਾ ਉਹਨਾਂ ਬੱਚਿਆਂ ਨੂੰ, ਕਿ ਇਹ ਗੁਰਮੁਖ ਖੇਡ ਜਿੱਤ ਕੇ ਜਾ ਰਿਹਾ, ਤੇ ਇਹ ਪਾਰ ਬ੍ਰਹਮ ਦਾ ਸੰਗੀ ਸਾਥੀ ਜਾ ਰਿਹਾ ਏ। ਉਹ ਵੀ ਸ਼ੁਕਰਾਨੇ ਕਰਦੇ ਆ, ਸ਼ੁਕਰ ਹੈ ਕਿਸੇ ਗੁਰਮੁਖ ਦੇ ਦਰਸ਼ਨ ਹੋਏ ਨੇ, ਕਿਉਂਕਿ ਬਹੁਤ ਵਿਰਲੇ ਹੈ ਜਿਹੜੇ ਨਾਮ ਦੇ ਵਿੱਚ ਸਮਾ ਕੇ ਵਾਪਿਸ ਜਾ ਰਹੇ ਨੇ। ਨਹੀਂ ਤਾਂ ਨਰਕਾਂ ਨੂੰ ਡਾਰਾਂ ਦੀਆਂ ਡਾਰਾਂ ਜਾ ਰਹੀਆਂ ਨੇ ਮਨਮੁਖਾਂ ਦੀਆਂ, ਕਿਉਂਕਿ ਸਾਰੇ ਨਾਮ ਨਾਲੋਂ ਟੁੱਟੇ ਹੀ ਵਾਪਿਸ ਚਲੇ ਜਾਂਦੇ ਆ। ਦੁਬਾਰਾ ਆਵਾਗਮਨ ਦਾ ਚੱਕਰ ਲੱਗਿਆ ਹੋਇਆ, ਜਿੱਥੇ ਬਹੁਤ ਜ਼ਿਆਦਾ ਰਸ਼ ਲੱਗਿਆ ਹੋਇਆ, ਭੀੜ ਪਈ ਹੋਈ ਆ, ਉੱਥੇ
ਕੁਰਲਾਟਾਂ ਪੈ ਰਹੀਆਂ ਨੇ, ਚੀਕਾਂ ਵੱਜ ਰਹੀਆਂ ਨੇ, ਤੇ ਗੁਰਮੁਖ ਨਹੀਂ ਉਸ ਰਸਤੇ ਜਾਂਦੇ। ਉਹ ਨਾਮ ਦੇ ਵਿੱਚ ਸਮਾ ਕੇ ਬੜੇ ਹੀ ਸਹਿਜ ਨਾਲ ਆਪਣੇ ਪਿਤਾ ਨੂੰ ਮਿਲਦੇ ਆ ਜਾ ਕੇ। ਜੇ ਆਪਾਂ ਵੀ ਏਦਾਂ ਚਾਹੁੰਦੇ ਆ ਕਿ ਕਾਲ ਸਾਨੂੰ ਵੀ ਨਾ ਤੰਗ ਕਰੇ, ਜਮ ਸਾਨੂੰ ਵੀ ਕੁੱਟਦੇ ਹੋਏ ਨਾ ਲੈ ਕੇ ਜਾਵੇ, ਤੇ ਸਾਨੂੰ ਨਾਮ ਦਾ ਭੇਦ ਲੈਣਾ ਹੀ ਪੈਣਾ ਨਾ। ਇਹ ਹੁਣ ਰਸਤਾ ਆਪਾਂ ਆਪ ਚੁਣਨਾ ਹੈ ਕਿ ਆਪਾਂ ਲਿਵ ਦੇ ਰਸਤੇ ਤੇ ਚੱਲਣਾ, ਨਾਮ ਵਾਲੇ ਮਾਰਗ ਤੇ, ਜਾਂ ਧਾਤ ਦੇ ਰਸਤੇ ਤੇ, ਜਿਹੜਾ ਜਮਾਂ ਦੇ ਵੱਲ ਨੂੰ ਜਾਂਦਾ ਹੈ। ਫਿਰ ਜਮ ਗੁਰਮੁਖ ਪਿਆਰਿਓ ਮਾਲਕ ਦੱਸਦੇ ਬਹੁਤ ਜ਼ਿਆਦਾ ਤੰਗ ਕਰਦੇ ਆ, ਤਸ਼ੱਦਦ ਕਰਦੇ ਆ ਉਸ ਮਨਮੁਖ ਬੱਚੇ ਨੂੰ। ਬੜਾ ਉਹ ਭਿਆਨਕ ਰਸਤਾ ਹੁੰਦਾ ਜਿਸ ਰਸਤੇ ਵਿੱਚੋਂ ਲੈ ਕੇ ਜਾਂਦੇ ਆ। ਫਿਰ ਗੁਰਬਾਣੀ ਗੁਰੂ ਸਾਰਾ ਇਸ ਗੱਲ ਦਾ ਭੇਦ ਦਿੰਦੇ ਨੇ। ਜਿਵੇਂ ਜਿਵੇਂ ਸਾਡਾ ਮਨ ਅੱਗੇ ਜਾਏਗਾ, ਸਾਨੂੰ ਇਹ ਕਹਾਣੀ ਸਹਿਜੇ ਸਹਿਜੇ ਸਮਝ ਆਏਗੀ, ਕਿਉਂਕਿ ਆਪਾਂ ਹਾਲੇ ਸ਼ੁਰੂਆਤ ਵਾਲੀ ਗੱਲ ਕਰ ਰਹੇ ਹਾਂ ਕਿ ਮਨ ਨੂੰ ਸੁੰਨ ਵਿੱਚ ਲਿਜਾ ਕੇ ਅਗਲਾ ਖੇਡ ਕਿਵੇਂ ਚੱਲੇਗਾ। ਸਾਨੂੰ ਪਹਿਲਾਂ ਇੱਥੋਂ ਇੱਕ ਪੂਰੀ ਤਰ੍ਹਾਂ ਪਰਪੱਕ ਕਰਨਾ ਪੈਣਾ, ਨਾਮ ਨੂੰ ਸੁਣ ਸੁਣ ਕੇ ਫਿਰ ਅਗਲਾ ਖੇਡ ਚੱਲੇਗਾ। ਜਦੋਂ ਮਨ ਸੁੰਨ ਵਿੱਚ ਜਾ ਕੇ ਪਿਤਾ ਨੇ ਇਹਨੂੰ ਜਾਗਰਿਤ ਕਰ ਦਿੱਤਾ ਸਾਡੀ ਸੁਰਤੀ ਨੂੰ, ਫਿਰ ਉਧਰਲਾ ਸਾਨੂੰ ਸਾਰਾ ਪਤਾ ਲੱਗੇਗਾ ਕਿ ਜਦੋਂ ਅਸੀਂ ਸਿਮਰਨ ਕਰਕੇ ਸੁੰਨ ਵਿੱਚ ਗਏ ਸੀ, ਉਦੋਂ ਮਾਲਕ ਨੇ ਸਾਨੂੰ ਸੁੰਨ ਵਿੱਚ ਅੱਜ ਕੀ ਦਿਖਾਇਆ, ਕਿਹੜੇ ਗੁਰਮੁਖਾਂ ਦੇ ਦਰਸ਼ਨ ਹੋਏ, ਮਾਲਕ ਨੇ ਸਾਡੇ ਨਾਲ ਗੱਲਬਾਤ ਵੀ ਕੀਤੀ, ਗੁਰਮੁਖਾਂ ਦੀ ਸੰਗਤ ਵੀ ਹੋਈ, ਉਹ ਸਾਰਾ ਯਾਦ ਰਹੇਗਾ। ਮਾਲਕ ਆਪਣੇ ਬੱਚੇ ਤੇ ਖੁਸ਼ ਹੋ ਕੇ ਖੰਡਾ ਬ੍ਰਹਿਮੰਡਾਂ ਦੀ ਸੈਰ ਵੀ ਕਰਵਾਉਂਦੇ ਨੇ। ਇਹ ਪਿਤਾ ਦੀ ਖੁਸ਼ੀ ਤੇ ਹੈ। ਪਰ ਜਿਵੇਂ ਜਿਵੇਂ ਆਪਾਂ ਉਧਰ ਜਾਵਾਂਗੇ, ਉਦੋਂ ਹੀ ਇਹ ਕਲੀਅਰ ਹੋਏਗਾ ਸਾਨੂੰ ਰਸਤਾ। ਉਸ ਸ਼ਬਦ ਦੁਆਰਾ ਹੀ ਹੋਣਾ ਹੈ, ਬੈਠ ਬੈਠ ਕੇ, ਸੁੰਨ ਵਿੱਚ ਜਾ ਕੇ। ਕੱਲਾ ਗੁਰਮੁਖ ਪਿਆਰਿਓ ਅਰਦਾਸਾਂ ਕਰਨ ਨਾਲ, ਗੱਲਾਂ ਕਰਨ ਨਾਲ ਨਹੀਂ ਹੋਣਾ। ਬੈਠਣਾ ਪੈਣਾ, ਧਿਆਨ ਵਿੱਚ ਸਿਮਰਨ ਕਰਨਾ ਪੈਣਾ, ਤਾਂ ਗੱਲ ਬਣਨੀ ਹੈ। ਉਹਦੇ ਵਾਸਤੇ ਆਪਾਂ ਸਾਰੇ ਬੱਚੇ ਹੁਣ ਨਾਲ ਨਾਲ ਪ੍ਰੈਕਟੀਕਲ ਕਰ ਰਹੇ ਹਾਂ। ਜਿਵੇਂ ਜਿਵੇਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੇ ਗੁਰਮੁਖ ਬੱਚਿਆਂ ਦੇ ਜ਼ਰੀਏ ਸਾਨੂੰ ਸਮਝਾਇਆ, ਸਾਨੂੰ ਵੀ ਓਦਾਂ ਹੀ ਮਿਹਨਤ ਕਰਨੀ ਪੈਣੀ ਹੈ। ਜੋ ਸਾਡੇ ਭਗਤਾਂ ਨੇ, ਗੁਰੂ ਸਾਹਿਬਾਨਾਂ ਨੇ ਪ੍ਰੈਕਟੀਕਲ ਕੀਤੇ, ਮਿਹਨਤ ਕੀਤੀ, ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਦੇ ਅੰਦਰ ਸਾਰਾ ਲਿਖ ਕੇ ਗਏ ਆ ਸਾਡੇ ਲਈ। ਜੋ ਗੁਰਬਾਣੀ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਜੀ 1430 ਅੰਗ, ਇਹ ਉਹਨਾਂ ਭਗਤਾਂ ਦਾ ਤੇ ਗੁਰੂ ਸਾਹਿਬਾਨਾਂ ਦਾ ਪ੍ਰੈਕਟੀਕਲ ਜੀਵਨ ਹੀ ਲਿਖਿਆ ਹੋਇਆ ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਆਪ ਮਿਹਨਤ ਕੀਤੀ, ਸ਼ਬਦ ਦੀ ਕਮਾਈ ਕੀਤੀ, ਪਿਤਾ ਨੂੰ ਪਿਆਰ ਕੀਤਾ, ਨਾਮ ਨੂੰ ਸੁਣਿਆ ਅੰਦਰੋਂ। ਤੇ ਗੁਰੂ ਸਾਹਿਬਾਨ ਗੁਰਮੁਖ ਪਿਆਰਿਓ ਜਦੋਂ ਇੱਥੇ ਸਰੀਰ ਕਰਕੇ ਸੀਗੇ ਨਾ, ਉਹ ਇਸ ਅਕਥ ਕਥਾ ਦੀ ਹੀ ਕਥਾ ਕਰਦੇ ਹੁੰਦੇ ਸੀ। ਆਪਣੀ ਜਿਹੜੀ ਸੰਗਤ ਉਹਨਾਂ ਦੇ ਕੋਲ ਆਂਦੀ ਸੀ, ਨਾਮ ਦਾ ਹੀ ਭੇਦ ਦਿੰਦੇ ਸੀ। ਜਿਵੇਂ ਆਪਾਂ ਅੱਗੇ ਵੀ ਇੱਕ ਦਿਨ ਵਿਚਾਰ ਕੀਤੀ ਸੀ ਕਿ ਆਪਾਂ ਛੋਟੇ ਹੁੰਦਿਆਂ ਤੋਂ ਲੈ ਕੇ ਹੁਣ ਤੱਕ ਸੁਣਦੇ ਆਏ ਹਾਂ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ 12 ਸਾਲ ਗੁਰੂ ਸਾਹਿਬ ਜੀ ਦੀ ਗਾਗਰ ਦੀ ਜਲ ਦੀ ਸੇਵਾ ਕੀਤੀ ਹੈ। ਪਰ ਜਦੋਂ ਅਸੀਂ ਇਹ ਗੱਲ ਸੁਣੀ ਨਾ ਗੁਰਮੁਖ ਪਿਆਰਿਆਂ ਦੇ ਕੱਥ ਦੀ ਕਥਾ ਦੇ ਵਿੱਚ, ਕਿ ਕੱਲਾ ਉਹਨਾਂ ਨੇ ਬਾਹਰਲੀ ਗਾਗਰ ਦੀ ਸੇਵਾ ਨਹੀਂ ਕੀਤੀ ਸੀ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ, ਦੂਸਰੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਨਾਲ ਨਾਲ ਅਕਥ ਦਾ ਭੇਦ ਵੀ ਦਿੱਤਾ ਸੀ ਕਿ ਤੁਸੀਂ ਅੰਦਰੋਂ ਨਾਮ ਨੂੰ ਕਿਵੇਂ ਸੁਣਨਾ, ਅਕਥ ਕਥਾ ਕਿਵੇਂ ਕਰਨੀ ਹੈ, ਉਹ ਵਾਲਾ ਅੰਦਰਲਾ ਭੇਦ ਦਿੱਤਾ ਸੀ ਨਾਲ ਨਾਲ 12 ਸਾਲ, ਕਿ ਜਦੋਂ ਤੁਸੀਂ ਹੁਣ ਕਥਾ ਕਰਨੀ ਹੈ, ਅੱਗੋਂ ਤੁਸੀਂ ਸੰਭਾਲਣੀ ਹੈ ਗੁਰਤਾ ਗੱਦੀ, ਉਦੋਂ ਤੁਸੀਂ ਕਿਵੇਂ ਸੰਗਤ ਨੂੰ ਨਾਮ ਦਾ ਭੇਦ ਦੇ ਕੇ ਅਗਲਾ ਰਸਤਾ ਉਹਨਾਂ ਦਾ ਖੋਲਣਾ। ਸਾਰੇ ਗੁਰੂ ਸਾਹਿਬਾਨ, ਭਗਤ ਸਾਹਿਬਾਨ ਜੋ ਆਪਣੇ ਸੀ, ਉਹ ਅਕਥ ਦਾ ਭੇਦ ਦਿੰਦੇ ਸੀ, ਜੋ ਸਾਨੂੰ ਹੁਣ ਮਿਲਿਆ। ਇਹ ਵੀ ਸਾਡੇ ਬਹੁਤ ਉੱਚੇ ਭਾਗ ਨੇ ਗੁਰਮੁਖ ਪਿਆਰਿਓ। ਨਹੀਂ ਤੇ ਗੁਰਬਾਣੀ ਗੁਰੂ ਚੌਥੇ ਪਦ ਦੀ ਗੱਲ ਕਰਦੇ ਨੇ, ਸੁਣਨ ਦੀ ਗੱਲ ਕਰਦੇ ਨੇ, ਇੱਥੋਂ ਦੀ ਗੱਲ ਨਹੀਂ ਕਰਦੇ। ਤੇ ਆਪਾਂ ਵੀ ਹੁਣ ਤੱਕ ਕੀ ਕੀਤਾ ਸੀ, ਗੁਰਬਾਣੀ ਗੁਰੂ ਦੇ ਅਰਥ ਆਪਣੇ ਤਨ ਦੇ ਲੈਵਲ ਤੇ ਕੱਢੇ ਹੋਏ ਸੀ,
ਤੇ ਉਹਦੇ ਹੀ ਆਸੇ-ਪਾਸੇ ਬਸ ਓਦਾਂ ਦਾ ਆਪਣੇ ਜੀਵਨ ਵਿੱਚ ਔਰਾ ਬਣਾਇਆ ਹੋਇਆ ਸੀ। ਕਿੰਨਾ ਪਿਆਰਾ ਸ਼ਬਦ ਹੈ ਗੁਰਮੁਖ ਪਿਆਰਿਓ ਇਹ, ਜਿਹੜਾ ਆਪਾਂ ਪੜ੍ਹਦੇ ਹਾਂ ਗੁਰਬਾਣੀ ਗੁਰੂ ਦੇ ਅੰਦਰ। ਦੀਨ ਦਇਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ। ਤੇ ਇਹ ਸ਼ਬਦ ਨੂੰ ਆਪਾਂ ਕਿੰਨਾ ਝੂਮ-ਝੂਮ ਕੇ ਸੁਣਦੇ ਹਾਂ, ਪਰ ਇਹਦੇ ਅਰਥ ਤਾਂ ਪਤਾ ਹੀ ਨਹੀਂ ਪ੍ਰੈਕਟੀਕਲੀ। ਜਦੋਂ ਅਸੀਂ ਇਹ ਸ਼ਬਦ ਸੁਣਿਆ, ਅਸੀਂ ਸੋਚਿਆ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਦੀਨ ਦਇਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ। ਸੋਚਣ ਵਾਲੀ ਗੱਲ ਹੈ, ਨਾ ਮੈਨੂੰ ਬੇੜੇ ਦਾ ਪਤਾ, ਨਾ ਮੈਂ ਆਪ ਬੇੜੇ ਵਿੱਚ ਚੜਿਆ, ਤੇ ਮੈਂ ਪਰਿਵਾਰ ਨੂੰ ਕਿਵੇਂ ਚੜਾ ਲਿਆ ਬੇੜੇ ਵਿੱਚ। ਫਿਰ ਇਹ ਪੜ੍ਹਨ ਨਾਲ ਕੀ ਹੋ ਜਾਣਾ ਹੈ? ਪਹਿਲਾਂ ਤਾਂ ਉਸ ਬੇੜੇ ਦਾ ਪਤਾ ਕਰੀਏ, ਮਾਲਕ ਗੁਰਬਾਣੀ ਗੁਰੂ ਚ ਕਿਹੜੇ ਬੇੜੇ ਦੀ ਗੱਲ ਕਰਦੇ ਪਏ ਨੇ। ਪਹਿਲਾਂ ਆਪ ਉਸ ਬੇੜੇ ਦਾ ਪਤਾ ਕਰਕੇ ਉਹਦੇ ਵਿੱਚ ਪਹਿਲਾਂ ਆਪ ਚੜਾਂਗੇ, ਤਾਂ ਹੀ ਆਪਣੇ ਪਰਿਵਾਰ ਨੂੰ ਚੜਾਵਾਂਗੇ। ਕਿੰਨੀ ਸੋਚਣ ਵਾਲੀ ਡੂੰਘੀ ਗੱਲ ਹੈ ਕਿ ਆਪਾਂ ਪੜ੍ਹ ਕੇ ਕਿੰਨਾ ਉਹ ਕੀਤਾ ਹੋਇਆ ਸੀ, ਕੀਰਤਨ ਵੀ ਸੁਣਿਆ, ਸ਼ਬਦ ਰੂਪ ਵਿੱਚ ਗੁਰਬਾਣੀ ਨੂੰ ਸੁਣਿਆ, ਪਰ ਪ੍ਰੈਕਟੀਕਲੀ ਨਹੀਂ ਸਮਝਿਆ। ਗੁਰਬਾਣੀ ਸਾਰੀ ਮਨ ਦੀ ਲੈਵਲ ਦੀ ਗੱਲ ਕਰਦੇ ਨੇ ਗੁਰਬਾਣੀ ਗੁਰੂ, ਪਰ ਆਪਾਂ ਉਹਦੇ ਅਰਥ ਤਨ ਦੇ ਲੈਵਲ ਤੇ ਕੱਢ ਲੈਂਦੇ ਆ, ਉਸ ਮੁਤਾਬਿਕ ਹੀ ਉਹਦੇ ਵਿੱਚ ਹੀ ਘੁੰਮੀ ਜਾਂਦੇ ਆ, ਇੱਕ ਖੂਹ ਦੇ ਡੱਡੂ ਦੀ ਤਰ੍ਹਾਂ। ਜਿਵੇਂ ਗੁਰਬਾਣੀ ਗੁਰੂ ਦੱਸਦੇ ਨੇ ਕਿ ਜਿਵੇਂ ਇੱਕ ਖੂਹ ਵਿੱਚ ਡੱਡੂ ਹੁੰਦਾ ਨਾ, ਉਹਨੂੰ ਬਸ ਉਸੇ ਨੂੰ ਹੀ ਆਪਣਾ ਸੰਸਾਰ ਸਮਝਦਾ ਉਹਨੂੰ ਇਹ ਨਹੀਂ ਪਤਾ ਕਿ ਖੂਹ ਦੇ ਬਾਹਰ ਵੀ ਦੁਨੀਆ ਹੈ। ਇਹ ਗੁਰਬਾਣੀ ਗੁਰੂ ਚ ਕਿੱਥੇ ਲਿਖਿਆ ਹੈ? ਆਪਾਂ ਸ਼ਬਦ ਵਿੱਚ ਪੜ੍ਹਦੇ ਹਾਂ, ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨਾ ਬੂਝ, ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ। ਜਿਵੇਂ ਖੂਹ ਦੇ ਬਾਹਰ ਐਡਾ ਵੱਡਾ ਸੰਸਾਰ ਹੈ, ਪਰ ਡੱਡੂ ਨੂੰ ਨਹੀਂ ਪਤਾ। ਉਸੇ ਤਰੀਕੇ ਜੋ ਭਗਤ ਨੇ, ਗੁਰੂ ਸਾਹਿਬਾਨ ਨੇ, ਉਹਨਾਂ ਨੇ ਗੁਰਬਾਣੀ ਗੁਰੂ ਚ ਇਹ ਦੱਸਿਆ ਕਿ ਮੇਰਾ ਮਨ ਵੀ ਇਸੇ ਤਰ੍ਹਾਂ ਵਿਖਿਆ ਦੇ ਵਿੱਚ, ਵਿਚਾਰਾਂ ਦੇ ਵਿੱਚ ਫਸ ਗਿਆ, ਤੇ ਬਸ ਇੱਕ ਖੂਹ ਦੇ ਡੱਡੂ ਦੀ ਤਰ੍ਹਾਂ ਆਪਣੇ ਆਸੇ-ਪਾਸੇ ਓਦਾਂ ਦਾ ਉਰਾ ਬਣਾ ਲਿਆ ਵਿਚਾਰਾਂ ਦਾ, ਉਹਦੇ ਵਿੱਚ ਰਹਿ ਕੇ ਹੀ ਭਗਤੀ ਕਰੀ ਜਾਂਦਾ। ਬਸ ਨਾਮ ਦਾ ਭੇਦ ਹੀ ਨਹੀਂ ਲਿਆ, ਇਸ ਜਗ ਰਚਨਾ ਬਾਰੇ ਸਮਝਿਆ ਹੀ ਨਹੀਂ, ਕਿਉਂਕਿ ਕੋਈ ਸਾਨੂੰ ਮਿਲਿਆ ਹੀ ਨਹੀਂ ਗੁਰਮੁਖ ਪਿਆਰਿਓ ਏਦਾਂ ਦਾ ਪਹਿਲਾਂ, ਜਿਹੜਾ ਸਾਨੂੰ ਦੱਸੇ ਕਿ ਜਿਹੜੀ ਗੁਰਬਾਣੀ ਗੁਰੂ ਉਹ ਕਿੱਥੋਂ ਦੀ ਗੱਲ ਕਰਦੇ ਨੇ। ਆਪਾਂ ਸਿਰਫ ਤਨ ਸਮਝਿਆ ਹੋਇਆ ਸੀ ਆਪਣੇ ਆਪ ਨੂੰ, ਤੇ ਗੁਰਬਾਣੀ ਗੁਰੂ ਦੇ ਅਰਥ ਵੀ ਆਪਾਂ ਤਨ ਦੇ ਲੈਵਲ ਤੇ ਕੱਢ ਲੈਂਦੇ ਸੀ। ਜਦੋਂ ਗੁਰਮੁਖ ਪਿਆਰੇ ਮਿਲੇ, ਉਹਨਾਂ ਨੇ ਦੱਸਿਆ ਗੁਰਬਾਣੀ ਗੁਰੂ ਤਾਂ ਤਨ ਦੀ ਗੱਲ ਹੀ ਨਹੀਂ ਕਰਦੇ। ਤਨ ਨੂੰ ਤਾਂ ਆਪਾਂ ਇੱਥੇ ਛੱਡ ਕੇ ਜਾਣਾ, ਅੰਤ ਸਮੇਂ ਇੱਥੇ ਹੀ ਰਹਿ ਜਾਣਾ, ਕਾਲ ਦੇ ਦੇਸ਼ ਵਿੱਚ ਸਾੜ ਦੇਣਾ ਘਰਦਿਆਂ ਨੇ ਚੱਕ ਕੇ। ਗੁਰਬਾਣੀ ਗੁਰੂ ਤਾਂ ਮਨ ਦੀ ਗੱਲ ਕਰਦੇ ਪਏ ਆ, ਕਿੱਦਾਂ ਮਨ ਵਿਛੜਿਆ, ਕਿੱਦਾਂ ਇੱਥੇ ਜੂਨਾਂ ਵਿੱਚ ਆਇਆ ਹੋਇਆ, ਚੱਕਰ ਵਿੱਚ, ਆਵਾਗਮਨ ਦੇ ਚੱਕਰ ਚ, ਤੇ ਕਿੱਦਾਂ ਇਹਨੂੰ ਵਾਪਿਸ ਲੈ ਕੇ ਜਾਣਾ, ਉਹ ਜ਼ਰੀਆ ਕਿਹਨੇ ਬਣਨਾ। ਹੁਣ ਸਾਨੂੰ ਉਹ ਸਮਝ ਆ ਰਹੀ ਹੈ ਨਾ, ਸਹਿਜੇ ਸਹਿਜੇ ਨਾਮ ਦੇ ਨਾਲੋਂ ਟੁੱਟੇ ਆ, ਵਾਪਿਸ ਆਪਣੀ ਲਿਵ ਨਾਮ ਦੇ ਨਾਲ ਜੋੜਨੀ ਪੈਣੀ ਹੈ, ਰੋਜ਼ ਥੋੜਾ ਥੋੜਾ ਕਰਕੇ, ਤਾਂ ਹੀ ਅੰਤ ਸਮਾਂ ਸਾਡਾ ਫਿਰ ਸੌਖਾ ਹੋ ਜਾਏਗਾ। ਨਾਮ ਜਿਹੜਾ ਰੋਜ਼ ਸੁਣਿਆ ਹੋਏਗਾ, ਦ੍ਰਿੜ ਕੀਤਾ ਹੋਏਗਾ, ਫਿਰ ਨਾਮ ਨੂੰ ਬਸ ਸੁਣਨਾ ਸ਼ੁਰੂ ਕਰ ਦੇਣਾ, ਸਰੀਰ ਨਾਲੋਂ ਨਾਤਾ ਤੋੜ ਦੇਣਾ, ਸਿੱਧਾ ਆਪਣੇ ਪਿਤਾ ਦੀ ਗੋਦ ਵਿੱਚ ਚਲਾ ਜਾਏਗਾ, ਸਾਡਾ ਮਨ ਮਿਲਾਪ ਹੋ ਜਾਏਗਾ। ਆਪਾਂ ਇਹਦੇ ਵਾਸਤੇ ਭਗਤੀ ਕਰ ਰਹੇ ਹਾਂ ਨਾ। ਇਸ ਲਈ ਗੁਰਬਾਣੀ ਗੁਰੂ ਇਕੱਲਾ ਪੜ੍ਹਨਾ ਤੇ ਸੁਣਨ ਦਾ ਵਿਸ਼ਾ ਨਹੀਂ ਹੈ, ਕਮਾਉਣ ਦਾ ਵਿਸ਼ਾ ਏ, ਪ੍ਰੈਕਟੀਕਲ ਕਰਨ ਦਾ ਵਿਸ਼ਾ ਏ। ਹੁਣ ਜੋ ਜੋ ਆਪਾਂ ਨਾਲ ਨਾਲ ਸ਼ਬਦ ਪੜ੍ਹਦੇ ਹਾਂ, ਉਹ ਸਾਰਿਆਂ ਦੇ ਅਰਥ ਮਨ ਨੇ ਸਮਝਣੇ ਨੇ, ਮਨ ਦੇ ਲੈਵਲ ਤੇ ਆ ਕੇ ਸਮਝਣਾ ਖੇਡ ਨੂੰ, ਕਿਉਂਕਿ ਮਨ ਦਾ ਖੇਡ ਚੱਲ ਰਿਹਾ ਸਾਰਾ, ਤਨ ਦਾ ਰੋਲ ਨਹੀਂ। ਤਨ ਨੂੰ ਤਾਂ ਆਪਾਂ ਢਿੱਲਾ ਛੱਡ ਦਿੰਨੇ ਨਾ ਸਿਮਰਨ ਕਰਦੇ ਕਰਦੇ। ਸਭ ਤੋਂ ਪਹਿਲਾਂ ਆਪਾਂ ਇਹੀ ਕਹਿੰਦੇ ਆ, ਸਰੀਰ ਨੂੰ ਢਿੱਲਾ ਛੱਡੋ ਤੇ ਮਨ ਨੂੰ ਸ਼ਬਦ ਦੁਆਰਾ ਅੱਗੇ ਲੈ ਕੇ ਜਾਓ। ਮਨ ਨੇ ਸ਼ਬਦ ਨੂੰ ਪਕੜ ਕੇ ਆਪਣੇ ਘਰ ਸੁੰਨ ਵਿੱਚ, ਸਹਿਜ ਵਿੱਚ ਜਾਣਾ ਆ, ਥਿਰ ਘਰ ਵਿੱਚ। ਥਿਰ ਕਿਵੇਂ ਗੁਰਮੁਖ ਪਿਆਰਿਓ? ਜਿਵੇਂ ਥਿਰ ਸਾਡੇ ਮਨ ਨੇ ਵੀ ਥਿਰ ਹੋ ਕੇ ਬੈਠਣਾ ਨਾ, ਬਿਲਕੁਲ ਖਾਲੀ ਹੋ ਕੇ ਬੈਠਣਾ। ਬਸ
ਤੇ ਮਨ ਥਿਰ ਘਰ ਵਿੱਚ ਸਹਿਜੇ ਸਹਿਜੇ ਆਸਣ ਲਗਾ ਲਏਗਾ ਜਾ ਕੇ। ਕਾਲ ਦੀ ਰੀਤ ਉੱਪਰ ਉੱਠ ਜਾਏਗਾ। ਹੁਣ ਆਪਾਂ ਇੱਕ ਵਾਰ ਫਿਰ ਕੁਝ ਮਿੰਟਾਂ ਲਈ ਉਦਮ ਕਰੀਏ। ਵਾਹਿਗੁਰੂ ਗੁਰਮੰਤਰ ਸ਼ਬਦ ਨੂੰ ਪਕੜ ਕੇ ਮਨ ਨੂੰ ਸੁੰਨ ਵਿੱਚ ਲਿਜਾ ਕੇ ਪਿਤਾ ਅੱਗੇ ਬੇਨਤੀ ਜੋਦੜੀ ਕਰੀਏ ਕਿ ਨਾਮ ਨਾਲੋਂ ਟੁੱਟੇ ਆ ਤੇ ਨਾਮ ਦੇ ਨਾਲ ਸਾਡੀ ਲਿਵ ਜੋੜ ਦਿਓ। ਤੁਸੀਂ ਨਾਮ ਦੇ ਵਿੱਚ ਸਮਾਣਾ ਸਿਖਾ ਦਿਓ। ਮਨ ਪੂਰੀ ਤਰ੍ਹਾਂ ਨਾਮ ਦੇ ਵਿੱਚ ਜੁੜ ਜਾਵੇ। ਇਹ ਕਿਰਪਾ ਕਰੋ ਸਾਡੇ ਤੇ। ਭਵ ਸਾਗਰ ਨੂੰ ਪਾਰ ਕਰਵਾਓ ਸਾਨੂੰ। ਵਾਹਿਗੁਰੂ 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 ਵਾਹਿਗੁਰੂ
ਗੁਰਮੁਖ ਪਿਆਰਿਓ, ਇੱਥੇ ਬੈਠ ਕੇ ਮਾਲਕ ਅੱਗੇ ਬੇਨਤੀਆਂ ਜੋਦੜੀਆਂ ਕਰਨੀਆਂ ਕਿ ਨਾਮ ਨਾਲੋਂ ਟੁੱਟਿਆਂ ਸਾਡਾ ਨਾਮ ਦੇ ਨਾਲ ਸਾਡੀ ਲਿਵ ਜੋੜ ਦਿਓ। ਤੁਸੀਂ ਕਿਰਪਾ ਕਰੋ, ਨਾਮ ਦੀ ਦਾਤ ਬਖਸ਼ਿਸ਼ ਕਰੋ ਔਰ ਨਾਮ ਦੇ ਵਿੱਚ ਸਮਾਈ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਬਾਰ-ਬਾਰ ਆਪਣੇ ਮਨ ਨੂੰ ਸੁੰਨ ਵਿੱਚ ਬਿਠਾ ਕੇ ਆਪਣੇ ਪਿਤਾ ਅੱਗੇ ਬੇਨਤੀਆਂ ਜੋਦੜੀਆਂ ਕਰਨੀਆਂ ਨੇ। ਮਨ ਦਾ ਸਹਿਜ, ਮਨ ਦਾ ਨਾਮ ਦੇ ਨਾਲ ਕਨੈਕਸ਼ਨ ਜੁੜ ਜਾਵੇ। ਇੱਕੋ ਇੱਕ ਆਸ ਲੈ ਕੇ ਬੈਠਣਾ ਆਪਾਂ ਬਸ। ਭਗਤੀ ਜਿਹੜੀ ਕਰਨੀ ਹੈ ਉਹ ਨਾਮ ਦੀ ਪ੍ਰਾਪਤੀ ਵਾਸਤੇ ਕਰਨੀ ਹੈ। ਇਹੀ ਮਾਲਕ ਸਾਨੂੰ ਸੋਝੀ ਦੇ ਰਹੇ ਨੇ ਗੁਰਬਾਣੀ ਗੁਰੂ ਦੇ ਜ਼ਰੀਏ। ਨਾਮ ਨਾਲੋਂ ਟੁੱਟਿਆਂ ਵਾਪਿਸ ਇਹ ਜਨਮ ਮਾਲਕ ਨੇ ਨਾਮ ਦੇ ਨਾਲ ਜੁੜਨ ਵਾਸਤੇ ਹੀ ਦਿੱਤਾ। ਜੋ ਅਕਲ ਦਿੱਤੀ ਹੈ ਨਾ, ਇਸ ਵਾਸਤੇ ਦਿੱਤੀ ਹੈ ਪਿਤਾ ਨੇ ਕਿ ਇੱਧਰ ਲਾਓ ਆਪਣੀ ਪਾਵਰ ਨੂੰ, ਐਨਰਜੀ ਨੂੰ। ਪਰ ਮਨ ਇੱਥੇ ਤ੍ਰੈ ਗੁਣਾ ਦੀ ਗਿਆਨ, ਤ੍ਰੈ ਗੁਣਾ ਦਾ ਹੀ ਸਾਰਾ ਕੁਝ ਇਕੱਠਾ ਕਰੀ ਜਾ ਰਿਹਾ ਸੀ। ਹੁਣ ਗੁਰਮੁਖ ਬੱਚਿਆਂ ਨੂੰ ਸੋਝੀ ਆ ਰਹੀ ਹੈ ਕਿਹੜਾ ਧਨ ਇਕੱਠਾ ਕਰਨਾ ਤੇ ਕਿਹੜਾ ਛੱਡਣਾ। ਇਸ ਲਈ ਆਪਾਂ ਵੀ ਇਸ ਖੇਡ ਨੂੰ, ਬਰੀਕੀਆਂ ਨੂੰ ਰੋਜ਼ ਥੋੜਾ ਥੋੜਾ ਕਰਕੇ ਸਮਝੀ ਜਾਣਾ, ਤਾਂ ਕਿ ਮਨ ਪੂਰੀ ਤਰ੍ਹਾਂ ਇੱਕ ਦਿਨ ਇੱਥੋਂ ਉੱਪਰ ਉੱਠ ਜਾਵੇ ਤ੍ਰੈ ਗੁਣਾ ਤੋਂ। ਸੋ ਗੁਰਮੁਖ ਪਿਆਰਿਓ, ਇਤਨੀ ਹੀ ਸੇਵਾ ਪ੍ਰਵਾਨ ਕਰ ਲੈਣੀ ਜੀ। ਗੁਰਬਾਣੀ ਗੁਰੂ ਦੀ ਵਿਚਾਰ ਕਰਦਿਆਂ, ਸਿਮਰਨ ਅਭਿਆਸ ਕਰਦਿਆਂ ਹੋਈਆਂ ਬੇਅੰਤ ਭੁੱਲਾਂ, ਚੁੱਕਾਂ, ਗਲਤੀਆਂ, ਮਨ ਦੀਆਂ ਗੈਰ ਹਾਜ਼ਰੀਆਂ ਆਪ ਸੰਗਤ ਅਕਾਲ ਪੁਰਖ ਵਾਹਿਗੁਰੂ ਜੀ ਬਖਸ਼ਣ ਯੋਗ ਹਨ। ਬਖਸ਼ ਦੇਣਾ ਜੀ। ਦੇਹੋ ਸੱਜਣ ਅਸੀਂ ਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਰ। ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੈ ਉਬਰੈ, ਤਿਤੈ ਲੇਹੋ ਉਬਾਰ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।